जस्टिव देख रहे तुसी, मैं केपी सिंह। अज का मुद्दा में तुहाडा सब का स्वागत करता। किसान संघर्ष से केंद्र सरकार विचाले डेडलॉक लगातार बनया हुआ। 200 दिन पार हो चुके हैं, 7 महीने में संघर्ष है, 7 महीने पूरे होने वाले है। तकरीबन 500 जाना जा चुकी हैं। उस सब के बावजूद अजे तक 22 जनवरी तो बाद गलबात नहीं हुई। खेतीबाड़ी मंत्री नरेंद्र तोमर कहते हैं कि गलबात लिए तैयार है, भावें रात को आ जाए किसान जथेबंदियां। मनोहरा खट्टर कहते हैं कि अनैतिकता दियां हद्दां पार कर रहा किसान संघर्ष, तो किसान जथेबंदियां दे विच एक सुर उठता कि सियासी लीडरां नूं बैन कर दो, पिंडां च वड़न नहीं देना का। एक सुर यह कहिंदा कि सिर्फ बीजेपी ते बीजेपी दे नाल लगते सहयोगी ताला उन्हां लई इह बैन हैगा। बहुत सारे सवाल है, सवाल वड्डा इक्को पुछांगे, अनलॉक किवें होवे डेडलॉक। फटाफट तुहानू पॉइंटर दस दिए, तो उस तो बाद खास मेहमान साडा मौजूद होणगे। पॉइंटर ने अज का मुद्दा किसान ते सियासतदान, किसान संघर्ष मुतलक नवीं बयानबाजियां ते कमसान मचा होया। नरेंद्र तोमर खेतीबाड़ी मंत्री ने मुड़ किया कि रपेल नूं छड्ड के असीं गलबात लई तैयार हाँ, जदों मर्जी आ जाओ, रात नूं भी दरवाजे खुले आ। तो मनोहरा खट्टर हरियाणा के मुख्यमंत्री कहिंदे अंदोलन च हिंसक के नाल अनैतिक गतिविधियां जिहड़ियां वध चुकियां, तो मैं आपदे सूबे के हालात खराब नहीं होण दूंगा, ये मनोहरा खट्टर कह रहे हैं। संयुक्त किसान मोर्चे के हवाले नाल हरमीत सिंह कादियां का वड्डा बयान आया, पिंडां च सियासतदानां दी नो एंट्री है। तो पर हरमीत सिंह कादियां दे इस बयान तो बाद सोशल मीडिया के पेज जरिए किसान एकता मोर्चा ने इस ऐलान नूं खारिज कर दिता। उन्होंने इस ऐलान को खारिज करदिया ये कहा कि सिर्फ बीजेपी तो बीजेपी के सहयोगी दलों वास्ते ये सारा बयान हैगा। तो दिल्ली बॉर्डर से किसान संघर्ष 200 दिन पार कर चुके हैं, तकरीबन 500 जाना जा चुकी हैं, तो बहुत सारे सवाल है जोड़े वो लगातार कायम है कि 22 जनवरी तो बाद केंद्र सरकार और किसान जथेबंदियों की गलबात रुकी हुई है। 22 जनवरी तो बाद 26 जनवरी आई, 26 जनवरी तो बाद वार बार 26 आ रही है, पर उसके बावजूद गलबात नहीं तुर रही। 21 मई को किसान मोर्चे वालों प्रधानमंत्री लिखी चिट्ठी का कोई जवाब नहीं मिला। इस चिट्ठी पर भी किसान जथेबंदियों मतभेद आ गए थे, पर उस तो बाद कार्रवाई भी की गई है। तो किसान जथेबंदियां कहिंदियां असीं डेमोक्रेटिक तरीके चलते हैं, तो अगे भी चलते रहेंगे। बहुत सारे सवाल है, तो इन सवालों के विचाले बहुत ही खास मेहमान साडा मौजूद है हरमीत सिंह कातियां, जिहड़े कि तीजी पीढ़ी वजों इस किसान जथेबंदियों की नुमाइंदगी करते पे है, जिहड़े किसानों के हकों की गल करते पे। हरमीत सिंह कादियां लगातार इस मोर्चे नाल सरगर्म है। हरमीत सिंह कादियां, तुहाडा बहुत स्वागत है सर। बहुत बहुत स्वागत जी, सारे स्रोतों सत श्री अकाल। सत श्री अकाल जी। हरमीत सिंह कादियां, मैं जो सवाल इतों शुरू करा, तो किसान जथेबंदियों के आपस में कोई मतभेद है क्या? नहीं, मतभेद कोई नहीं है। जिहड़ा कल फैसला होया 32 जथेबंदियों का होया, 32 जथेबंदियों ने फैसला किया भी जिहड़े साडे पंजाब दे विच जिहड़ी सियासत नूं भरमा गया, बाई दी सियासत कारण सियासतदान पिंडां च आ गए सीगे, उह पिंडां दे विच अपना प्रचार करदे आ अलग अलग तरीके नाल। साडी इक भाईचारक सांझ बनी हुई है, भला जितया सरपंच आ भला हारिया सरपंच आ, पंचायतां ने इकट्ठे बैठ के फैसला किया भी आपां 7-7 बंदे पिंड दे गिणती हिसाब नाल 10-10 बंदे 10 दिनों के ही आप उत्थे मोर्चे च भेजने ने, तो वह वारियां बनिया हुई चलदियां पईआं ने। एक भाईचारक सांझ इन्नी देर की चल रही है, असी सिर्फ एक अपील की किसानों नूं बई वह भाईचारक सांझ साडी बनी रहण दो, हाले तुसीं अपनी सियासत पड़ो ना शहरां च पड़ो, जिहड़े शहरां साडे सहयोगी बढ़ रहे हैं। आने वाले समय तक जब तक साडी वह 3 कानून तो MSP के उत्ते कानून नहीं बनता, तो 3 कानून वापस नहीं होंगे, जिहड़े काले कानून असीं कहिंदे आ, तो सरकार नूं लगातार वह लड़ाई लड़ रहे हैं जिहड़ी साडी मरन जीवन की लड़ाई है, क्योंकि जे कानून लग गए इलैक्शन आउंदे जांदे रहणियां ने, पर जे ये कानून लग गए तो साडा इत्थे ना फसल विकनी आ, ना जमीन रखण जोगी रहनी आ, ना किसान उत्थे गुजारा करूगा, मजदूर जिहड़े साडे नाल किसान दे नाल वह सारा तहस नहस हो जाऊगा भी तुसीं अपनी इलैक्शन 2022 बहुत दूर आ, तो यह अगे लैके जाओ, हाले साडे पिंडां च ना वड़ो। इहदा असी अपील भी की किसानों भी जेड़े भी फोन आते भी असी थोड़े पिंड चोना उन्होंने तो परहेज करो भी ना हाले साडे पिंड साडा हाले भाईचारा जी लड़ाई लड़ रहा वह बहुत वड्डी लड़ाई है, तुसी हाले सियासी अपनियां रोटियां ना सेको, 2022 नूं उड़ीको, समय से आओ कि तुसी आपका जिहड़ा सियासीकरण करना जिहड़ा सियासी पार्टियां ने आपका काम करना होंदा कर लियो, पर साडा हाले ध्यान जिहड़ा उधर आ उधर ही रहण दो। कादियां साहब, इउं समझा मैं कि पंजाब दीआं किसान जथेबंदियां दीआं 32 है ते संयुक्त किसान मोर्चे दे विचाले वखरेवां? हाँ जी, जिहड़े फैसला हुण 32 ने कीता आपदे पंजाब वास्ते फैसला करन दा हक भी रखदियां, जे 32 जथेबंदियां पंजाब चों ने ते संयुक्त मोर्चे ने जिहड़ी कल अज मीटिंग हुई है
ਵਰੇਖਾ ਆਇਆ ਫਰਕ ਯੂਥ ਮੋਰਚੇ ਨੇ ਆਪਣਾ ਬਿਆਨ ਵੀ ਦਿੱਤਾ ਪਰ ਉਹਦੇ ਬਿਆਨ ਤੇ ਵੀ ਹਾਲੇ ਕੁਐਸਚਨ ਮਾਰਕ ਆ ਉਹ ਕੱਲ ਜਾਂ ਪਰਸੋਂ ਤੱਕ ਤੁਹਾਡੇ ਮੂਹਰੇ ਕਲੈਰਿਟੀ ਕਰ ਦੇ ਦੇਵਾਂਗੇ ਕਿਉਂਕਿ 4:30 ਵਜੇ ਇਹ ਬਿਆਨ ਲੱਗ ਗਿਆ ਕਿਸਾਨ ਮੋਰਚੇ ਦੇ ਚੈਨਲ ਉੱਤੇ ਤੇ 6 ਵਜੇ ਤੱਕ ਮੀਟਿੰਗ ਚੱਲੀ ਆ ਤੇ ਮੀਟਿੰਗ ਖਤਮ ਹੋਣ ਤੋਂ ਪਹਿਲਾਂ ਉਹ ਬਿਆਨ ਕਿਵੇਂ ਲੱਗ ਗਿਆ ਪਹਿਲਾਂ ਕਿਹੜੇ ਹਿਸਾਬ ਨਾਲ ਲੱਗਿਆ ਇਹ ਵੀ ਸਾਡਾ ਕੁਐਸਚਨ ਉੱਥੇ ਕ੍ਰੀਏਟ ਹੋਊਗਾ ਹਾਲੇ ਕਾਦੀਆਂ ਸਾਹਿਬ ਸਵਾਲ ਇਸ ਕਰਕੇ ਕਿ ਤੁਸੀਂ ਆਪਦੇ ਬਿਆਨ ਦੇ ਵਿੱਚ ਇਹ ਕਿਹਾ ਸੀਗਾ ਐਸਕੇਐਮ ਵੱਲੋਂ ਫੈਸਲਾ ਇਹ ਤਾਂ ਸਵਾਲ ਹੈ ਐਸਕੇਐਮ ਪਿੱਛੇ ਕਿਉਂ ਹਟ ਗਿਆ ਸਰ ਫਿਰ ਸਵਾਲ ਤਾਂ ਇਸ ਕਰਕੇ ਆ ਐਸਕੇਐਮ ਜਿਹੜਾ ਕਹਿੰਦੇ ਆ ਜੀ ਸ਼ੁੱਧ ਮੋਰਚਾ ਤੌਰ ਤੇ ਜਿਹੜੀ 32 ਜਥੇਬੰਦੀਆਂ ਵਾ ਅਸੀਂ ਉਹਨਾਂ ਨੂੰ ਵੀ ਐਸਕੇਐਮ ਕਹਿੰਦੇ ਵੀ ਸ਼ੁੱਧ ਮੋਰਚਾ ਸਾਡਾ ਬਣਿਆ ਹੋਇਆ ਵਾ 32 ਦਾ ਜਿਹੜਾ ਆਪਾਂ ਨੈਸ਼ਨਲ ਲੈਵਲ ਤੇ ਸ਼ੁੱਧ ਕਿਸਾਨ ਮੋਰਚਾ ਕਹਿੰਦੇ ਆ ਜਿਹੜੀ ਮੀਟਿੰਗ ਆਪਾਂ ਲਾਗ ਐਸਕੇਐਮ ਨੂੰ ਕਹਿ ਦਿੰਨੇ ਆ ਉਹ ਇੱਕ ਭਾਰਤ ਸੰਬੰਧ ਚ ਬਣੀ ਆ ਇਸ ਕਰਕੇ ਜਿਹੜਾ ਸਾਡੇ 32 ਜਥੇਬੰਦੀਆਂ ਨੂੰ ਇੱਕ ਮੋਰਚਾ ਕੋਈ ਨਾਮ ਦਿੱਤਾ ਹੋਇਆ ਨਾ 32 ਜਥੇਬੰਦੀਆਂ ਆਪਾਂ ਵਰਡ ਯੂਜ਼ ਕਰ ਲਾਂਗੇ ਉਹ ਕਲੈਰਿਟੀ ਆ ਉਸ ਕਲੈਰਿਟੀ ਦੁਆਰਾ ਕਵਰ ਵੀ ਕੀਤੀ ਗਈ ਵੀ 32 ਜਥੇਬੰਦੀਆਂ ਦੀ ਮੀਟਿੰਗ ਹੋਈ ਆ 17 ਨੂੰ ਉਹਨਾਂ ਹੀ ਫੈਸਲਾ ਲੈਣਾ ਜਦੋਂ ਐਸਕੇਐਮ ਦੀ ਮੀਟਿੰਗ ਸ਼ੁੱਧ ਮੋਰਚਾ ਨੈਸ਼ਨਲ ਮੀਟਿੰਗ ਨਹੀਂ ਹੋਈ ਪੰਜਾਬ ਦੀ ਜਿਹੜੀ ਸ਼ੁੱਧ ਮੋਰਚੇ ਦੀ ਮੀਟਿੰਗ ਹੋਈ ਆ ਉਹਦਾ ਫੈਸਲਾ ਹੋ ਹਰਮੀਤ ਸਿੰਘ ਕਾਦੀਆਂ ਆਪਦੇ ਬਿਆਨ ਤੇ ਸਟੈਂਡ ਕਰਦੇ ਆ ਪੂਰਾ ਸਟੈਂਡ ਕਰਦੇ ਜਿਹੜਾ ਬਿਆਨ ਕੀਤਾ ਇੱਕ ਇੱਕ ਅੱਖਰ ਤੇ ਉੱਤੇ ਖੜੇ ਆ ਜੀ ਅਸੀਂ ਗੱਲ ਹਰਮੀਤ ਸਿੰਘ ਕਾਦੀਆਂ ਜ਼ਿਆਦਾ ਜੋਸ਼ ਵਿੱਚ ਬਿਆਨ ਦੇ ਗਏ ਜਾਂ ਸਾਰੀਆਂ ਜਥੇਬੰਦੀਆਂ ਦਾ ਸਾਂਝਾ ਫੈਸਲਾ ਜਾਂ ਕੁਝ ਜਥੇਬੰਦੀਆਂ ਦਾ ਫੈਸਲਾ ਸੀ ਤੇ ਹਰਮੀਤ ਸਿੰਘ ਕਾਦੀਆਂ ਨੂੰ ਅੱਗੇ ਕਰਤਾ ਬੋਲ ਦੋ ਤੁਸੀਂ ਨਹੀਂ ਮਤਾ ਪਾਸ ਹੋਇਆ ਜੀ ਮਤਾ ਪਾਸ ਹੋ ਕੇ ਉੱਥੇ ਸੁਤ ਮੋਰਚੇ ਦੇ ਵਿੱਚ ਪੀਸੀ ਹੋਈ ਆ ਮਤਾ ਵੀ ਪਾਸ ਹੋਇਆ ਪੀਸੀ ਵੀ ਹੋਈ ਆ ਉਸ ਤੋਂ ਬਾਅਦ ਮੇਰਾ ਬਿਆਨ ਹੋਇਆ ਜਿਹੜਾ ਵੀ 32 ਜਥੇਬੰਦੀਆਂ ਬਿਆਨ ਦੇਣਗੀਆਂ ਜਿਹੜਾ ਵੀ ਮਤਾ ਪਾਸ ਕਰਨਗੀਆਂ ਅਸੀਂ ਉਹਦਾ ਪ੍ਰਚਾਰ ਕਰਾਂਗੇ ਤੇ ਉਹਦੇ ਸਟੈਂਡ ਤੇ ਖੜਦੇ ਵੀ ਆ ਤੇ ਉਹ ਜੋ ਵੀ ਕਾਰਵਾਈ ਆਉਂਦੀ ਆ ਉਸ ਤੋਂ ਅਸੀਂ ਉਹਦੇ ਨਾਲ ਚੱਲਦੇ ਹਾਂ ਹਰਮੀਤ ਸਿੰਘ ਕਾਦੀਆਂ ਜਿਹੜੇ ਤੁਹਾਡੇ ਵਿਰੋਧੀ ਹੈ ਉਹ ਇਹੋ ਜਿਹੇ ਲੂਪ ਹੋ ਲੱਭਦੇ ਆ ਕਿ ਕਿਸਾਨ ਜਥੇਬੰਦੀਆਂ ਵਿੱਚ ਵਖਰੇਵਾਂ ਹੋਵੇ ਅੰਦੋਲਨ ਖਤਮ ਹੋਵੇ ਅੰਦੋਲਨ ਟੁੱਟੇ ਤਾਂ ਅਸੀਂ ਇਹਨਾਂ ਨੂੰ ਕਿਸਾਨਾਂ ਨੂੰ ਉੱਥੋਂ ਭਜਾ ਦਈਏ ਹਰਮੀਤ ਸਿੰਘ ਕਾਦੀਆਂ ਤੁਸੀਂ ਆਪ ਮੌਕੇ ਤਾਂ ਨਹੀਂ ਪ੍ਰਦਾਨ ਕਰ ਰਹੇ ਉਹਨਾਂ ਨੂੰ ਕਿਤੇ ਇਹ ਵਖਰੇਵੇਂ ਨਹੀਂ ਹੋਣੇ ਇਦਾਂ ਦੇ ਵਖਰੇਵੇਂ ਨਾ ਟੁੱਟਦੇ ਆ ਨਾ ਕੋਈ ਚੱਲਦੇ ਆ ਇਹ ਆਪਣੀ ਇੱਕ ਫੈਸਲਾ ਕੂਨ ਨਤੀਜੇ ਤੇ ਅਸੀਂ ਪਹੁੰਚੇ ਆ ਜੇ ਉਹ ਆਪਣੇ ਨਹੀਂ ਲਿਖਿਆ ਗਿਆ ਰਜਿਸਟਰ ਦੇ ਉੱਤੇ ਜਿਹੜੇ ਪੁਆਇੰਟ ਸਾਡੇ ਮੀਟਿੰਗ ਨੋਟ ਹੁੰਦੇ ਆ ਜਿਹੜੇ ਫੈਸਲੇ ਹੁੰਦੇ ਆ ਜੇ ਉਹ ਫੈਸਲੇ ਤੇ 32 ਜਥੇਬੰਦੀਆਂ ਆਪਣਾ ਫੈਸਲਾ ਕਰਕੇ ਉਸ ਤੋਂ ਬਾਅਦ ਸ਼ੁੱਧ ਮੋਰਚੇ 'ਚ ਲੈ ਕੇ ਜਾਂਦੀਆਂ ਜੇ ਉੱਥੇ ਨਹੀਂ ਪਾਸ ਹੁੰਦਾ ਤੇ ਉਹ ਸਟੈਂਡ ਕਰਦਾ ਪਰ ਜੇ 32 ਜਥੇਬੰਦੀਆਂ ਨੇ ਆਪਦਾ ਫੈਸਲਾ ਲੈਣਾ ਤੇ ਲਿੱਤਾ ਵੀ ਆ ਸਟੇਟ ਦੇ ਤੌਰ ਤੇ ਸਟੇਟ ਤੌਰ ਤੇ ਆਪਣਾ ਅਲੱਗ ਫੈਸਲਾ ਲੈ ਸਕਦੇ ਆ ਨੈਸ਼ਨਲ ਫੈਸਲਾ ਸ਼ੁੱਧ ਮੋਰਚਾ ਜੋ ਫੈਸਲਾ ਲੈਂਦਾ ਉਹਦੇ ਨਾਲ ਖੜਦੇ ਆ ਤਾਂ ਇਹ ਥੋੜਾ ਸਮਝਣ ਦੀ ਕੋਸ਼ਿਸ਼ ਕਰੋ ਵੀ ਇਹ 32 ਜਥੇਬੰਦੀਆਂ ਨੇ ਆਪਣਾ ਸਟੇਟ ਤੌਰ ਤੇ ਫੈਸਲਾ ਲਿੱਤਾ 22 ਦੀ ਇਲੈਕਸ਼ਨ ਪੰਜਾਬ 'ਚ ਹਰਿਆਣੇ 'ਚ ਨਹੀਂ ਹੈ ਰਾਜਸਥਾਨ 'ਚ ਨਹੀਂ ਹੈ ਮੱਧਿਆ ਪ੍ਰਦੇਸ਼ 'ਚ ਨਹੀਂ ਹੈ ਤਾਂ ਇਹ ਸਟੈਂਡ ਜਿਹੜਾ ਇੱਥੇ ਪੰਜਾਬ ਲਈ ਦਿੱਤਾ ਗਿਆ ਵੀ ਸਾਨੂੰ ਹਾਲੇ ਪਰਹੇਜ਼ ਕੀਤਾ ਜਾਵੇ ਸਿਆਸੀ ਪਾਰਟੀਆਂ ਤੋਂ ਸਿਆਸੀ ਪਾਰਟੀਆਂ ਨੂੰ ਵੀ ਪੀਲਾ ਦੇ ਨਾਲ ਨਾਲ ਕਿਸਾਨਾਂ ਨੂੰ ਪੀਲਾ ਵੀ ਨਾ ਹਾਲੇ ਐਂਟਰਟੇਨ ਉਹਨਾਂ ਨੂੰ ਕਰੋ ਇਸ ਗੱਲ ਤੇ ਅਸੀਂ ਸਟੈਂਡ ਅੱਜ ਵੀ ਕਰਦੇ ਆ ਕੱਲ ਵੀ ਕਰਾਂਗੇ ਤੇ ਜਿਹੜਾ ਫੈਸਲਾ ਤੁਸੀਂ ਲੈ ਲਿਆ ਕਾਦੀਆਂ ਸਾਹਿਬ ਇਹ ਪੰਜਾਬ ਦੇ ਵਿੱਚ ਇਨ ਬਿਨ ਲਾਗੂ ਕਰੋਗੇ ਤੁਸੀਂ ਨਹੀਂ ਸਾਰੇ ਲੀਡਰਾਂ ਨੂੰ ਸਾਰੀਆਂ ਸਿਆਸੀ ਧਿਰਾਂ ਦੇ ਲੀਡਰਾਂ ਨੂੰ ਪਿੰਡਾਂ 'ਚ ਨਹੀਂ ਵੜਨ ਦੇਵੋਗੇ ਚਾਹੇ ਉਹ ਅਕਾਲੀ ਦਲ ਹੈ ਚਾਹੇ ਉਹ ਆਮ ਆਦਮੀ ਪਾਰਟੀ ਹੈ ਚਾਹੇ ਕਾਂਗਰਸ ਹੈ ਚਾਹੇ ਬੀਜੇਪੀ ਹੈ ਜਾਂ ਕੋਈ ਹੋਰ ਦਲ ਹੈ ਬਿਲਕੁਲ ਇਹ ਲਾਗੂ ਹੋਊਗਾ ਪਰ ਇਹਦੇ ਨਾਲ ਨਾਲ ਇਹਨੂੰ ਗਲਤ ਤਰੀਕੇ ਨਾਲ ਪਿਕਚਰਾਈਜੇਸ਼ਨ ਨਾ ਕੀਤਾ ਜਾਵੇ ਤਤਾਂ ਦੇ ਆਧਾਰ ਤੇ ਜਿਹੜਾ ਸ਼ਾਂਤਮਈ ਅੰਦੋਲਨ ਚੱਲ ਰਿਹਾ ਆਪਣਾ ਵਰਲਡ ਦੇਖ ਰਿਹਾ ਸ਼ਾਂਤਮਈ ਅੰਦੋਲਨ ਨੂੰ ਜਿਹੜਾ ਆਪਾਂ ਦਿੱਲੀ ਦੀ ਬਰੂਹਾਂ ਤੇ ਲੈ ਗਏ 2.5 ਮਹੀਨੇ ਆਪਾਂ ਨੂੰ ਇੱਥੇ ਹੋ ਗਏ 7 ਮਹੀਨੇ ਆਪਾਂ ਨੂੰ ਦਿੱਲੀ ਦੀ ਬਰੂਹਾਂ ਤੇ ਹੋ ਗਿਆ ਅਸੀਂ ਜਿਹੜਾ ਵੀ ਪ੍ਰੋਟੈਸਟ ਕਰਨ ਨੂੰ ਕਿਹਾ ਸ਼ਾਂਤਮਈ ਤਰੀਕੇ ਨਾਲ ਕਿਹਾ ਅਸੀਂ ਪਰਹੇਜ਼ ਕਰਨ ਨੂੰ ਕਿਹਾ ਜੇ ਕਿਸੇ ਐਮਐਲਏ ਦੀ ਜਾਂ ਕਿਸੇ ਵੀ ਲੀਡਰ ਦੀ ਉੱਤੇ ਕਾਲ ਆਉਂਦੀ ਆ ਪਿੰਡ 'ਚ ਭਾਈ ਤੂੰ ਮੈਂ ਆਉਣਾ ਤੇ ਫੋਨ ਕਰਨਾ ਵੀ ਤੁਸੀਂ ਬੰਦੇ ਇਕੱਠੇ ਕਰ ਲਓ ਉਹ ਪਰਹੇਜ਼ ਕਿਸਾਨ ਕਰਨਗੇ ਵੀ ਭਾਈ ਨਾ ਉਹ ਹਲੇ ਸਾਡੀ ਸਾਡੀ ਲੜਾਈ ਦਿੱਲੀ ਤੇ ਲੱਗੀ ਹੋਈ ਆ ਇਸ ਪਰਹੇਜ਼ ਕਾਰਨ ਤੁਸੀਂ ਹਲੇ ਰੁਕ ਜਾਓ ਤੁਹਾਡੇ ਵਾਸਤੇ ਸਮਾਂ ਹੈਗਾ 2022 ਵਾਲੇ ਜਨਵਰੀ ਫੈਬਰੀ ਮਾਰਚ ਇਲੈਕਸ਼ਨ ਆਉਣੀਆਂ ਤੁਸੀਂ ਹਲੇ ਥੋੜੀ ਦੇਰ ਸਾਨੂੰ ਇਕੱਠ ਹੋ ਕੇ ਕਿਉਂਕਿ ਉਹ ਸਿਆਸੀ ਪਾਰਟੀਆਂ ਜਦੋਂ ਬੀਜੇਪੀ ਦਾ ਸੀ ਵਿਰੋਧ ਕਰਦੇ ਸੀ ਉਹ ਸਿਆਸੀ ਪਾਰਟੀਆਂ ਕਿਤੇ ਨਾ ਕਿਤੇ ਸਾਡੇ ਹਾਮੀ ਵੀ ਭਰੀ ਆ ਸਾਡੀ ਕਾਲ ਦੇ ਉੱਤੇ ਵੀ ਉਤਰੀਆਂ ਨੇ ਮੈਂ ਇਹ ਸਮਝਦਾ ਵੀ ਉਹ ਇਸ ਗੱਲ ਨੂੰ ਸਮਝਦੇ ਹੋਏ ਇਸ ਗੱਲ ਦਾ ਪਰਹੇਜ਼ ਕਰਨਗੀਆਂ ਅਸੀਂ ਉਸ ਥਿਊਰੀ ਤੇ ਚੱਲੇ ਆ ਵੀ ਵਿਰੋਧ ਤਾਂ ਕਰਨੀ ਹੋਰ ਹੁੰਦੀ ਆ ਇੱਕ ਤਤਾਂ ਦੇ ਆਧਾਰ ਤੇ ਪਿਆਰ ਨਾਲ ਉਹਦਾ ਪਰਹੇਜ਼ ਕਰਨਾ ਹੋਰ ਗੱਲ ਹੁੰਦੀ ਆ ਸ਼ਾਂਤੀਪੁਰ ਜਦ ਤੱਕ ਅੰਦੋਲਨ ਰਹੂਗਾ ਜਦ ਤੱਕ ਸ਼ਾਂਤੀਪੁਰ ਕਿਸੇ ਦਾ ਵਿਰੋਧ ਹੋਊਗਾ ਜਦ ਤੱਕ ਸਫਲ ਹੋਵਾਂਗੇ ਜਦੋਂ ਵੀ ਇਹ ਹਿੰਸਾ ਆ ਜਾਂਦੀ ਆ ਉਦੋਂ ਆਪਾਂ ਬਰਬਾਦ ਹੋ ਜਾਾਂਗੇ ਹਿੰਸਾ ਬਿਲਕੁਲ ਨਹੀਂ ਕਰਨੀ ਤੁਹਾਡੇ ਮਾਧਮ ਥਰੂ ਵੀ ਅਸੀਂ ਦੁਆਰਾ ਕਰ ਰਹੇ ਹਾਂ ਜਿੱਥੇ ਵੀ ਸਾਨੂੰ ਸਾਧਨ ਮਿਲਦਾ ਲੋਕਾਂ ਤੱਕ ਆਵਾਜ਼ ਪਹੁੰਚਾਉਣ ਨੂੰ ਪਿਆਰ ਨਾਲ ਪਰਹੇਜ਼ ਕਰਨਾ ਵੀ ਨਹੀਂ ਹੱਲ ਹੈ ਭਾਈ ਜੀ ਨਹੀਂ ਹੱਲ ਨਾ ਜੀ ਆਇਓ ਪਿੰਡ ਚੱਲ ਰਹੀ ਆ ਸਾਡੀ ਪਿੰਡ ਦੀ ਭਾਈਚਾਰਾ ਬਣਿਆ ਹੋਇਆ ਸਾਨੂੰ ਉਹ ਲੜ ਲੈਣ ਤੋਂ ਸਾਡਾ ਜੀਵਨ ਮਰਨਾ ਸਾਡੇ ਵੱਡੇ ਲਾਅ ਜਿਹੜੇ ਖੜੇ ਨੇ ਉਹ ਤੁਸੀਂ ਵੀ ਸਾਡੇ ਨਾਲ ਖੜੇ ਹੋ ਸਾਡੇ ਨਾਲ ਸੰਬੰਧ ਕਰਦੇ ਰਹੋਗੇ ਪਰ ਹੁਣ ਸਾਡੇ ਹਾਲੇ ਸਿਆਸਤ ਨਾ ਇੱਥੇ ਆਉਣ ਦਿਓ ਸਾਡੀ ਲੜਾਈ ਮਹੱਤਵਪੂਰਨ ਉੱਤੇ ਹੋਈ ਹੋ ਰਹੀ ਆ ਤੇ ਜਥੇਬੰਦੀਆਂ ਦੇ
ਉੱਥੇ ਲੜ ਲੈਣ ਦੋ ਤੇ ਜਥੇਬੰਦੀਆਂ ਨਾਲ ਅਸੀਂ ਸਹਿਯੋਗ ਕਰ ਰਹੇ ਹਾਂ। ਚਲੋ ਮੈਂ ਇੱਕ ਛੋਟਾ ਬ੍ਰੇਕ ਲਵਾਂਗਾ ਮਿਸਟਰ ਕਾਦੀਆਂ ਵਾਪਸ ਆ ਰਿਹਾ ਤੁਹਾਡੇ ਕੋਲੇ। ਭਾਜਪਾ ਵਿਰੋਧੀ ਸਿਆਸੀ ਧਿਰਾਂ ਤੋਂ ਸੰਯੁਕਤ ਕਿਸਾਨ ਮੋਰਚਾ ਚਾਹੁੰਦਾ ਕੀ ਹੈ, ਕਿਸਾਨ ਜਥੇਬੰਦੀਆਂ ਚਾਹੁੰਦੀਆਂ ਕੀ ਹੈ, ਸਵਾਲ ਤਾਂ ਇਹ ਹੋਣਾ ਚਾਹੀਦਾ, ਇਹ ਸਵਾਲ ਕਿਉਂ ਨਹੀਂ ਪੁੱਛਿਆ ਜਾ ਰਿਹਾ? ਜਦੋਂ ਇਹ ਸਵਾਲ ਅਸੀਂ ਪੁੱਛਾਂਗੇ ਹਰਮੀਤ ਕਾਦੀਆਂ ਦਾ ਜਵਾਬ ਕੀ ਹੋਵੇਗਾ, ਜੋ ਹਰਮੀਤ ਕਾਦੀਆਂ ਜਵਾਬ ਹੋਵੇਗਾ ਕਿ ਉਹ ਸੰਯੁਕਤ ਕਿਸਾਨ ਮੋਰਚਾ ਜਵਾਬ ਹੋਵੇਗਾ, ਸਵਾਲ ਇਹ ਵੀ ਹੈ। ਵਾਪਸ ਆ ਰਿਹਾ ਇੱਕ ਵਾਰ ਫਿਰ ਤੁਹਾਡਾ ਸਵਾਗਤ ਕਰਦੇ ਹਾਂ। ਹਰਮੀਤ ਸਿੰਘ ਕਾਦੀਆ ਸਾਡੇ ਨਾਲ ਮੌਜੂਦ ਹੈਗੇ ਆ। ਹਰਮੀਤ ਸਿੰਘ ਕਾਦੀਆ, संयुक्त किसान मोर्चा बीजेपी दी जिहड़ी विरोधी सियासी धिरां हैगियां उन्हां तों चाहुंदा की है? एक तो उन्होंने तुहाडे हक विच आवाज़ भी चुकी है, उस आवाज़ चुकन दे बावजूद तुहानूं इउं लगदा कि वह सियासी धिरां ने तुहाडे नाल जां तुहाडे लई कुछ ओ या कुछ नहीं किया जो तुहानूं आस सी? तुहानूं आस की सी जो पूरी नहीं हुई? हरमीत सिंह कादिया, देखो जिहड़ी सियासी धिरां हुंदियां वह एक ओपोजिशन दा एक रोल अदा निभाउंदियां जदों वह ओपोजिशन च होण, ते सरकार जिहड़ी जे स्ट्रोंग हुंदी आ तां ओपोजिशन भी उहो जिही स्ट्रोंग होनी चाहीदी है। जे आपां गल करिए पहलां सेंट्रल दी, सेंट्रल दे विच ओपोजिशन बिल्कुल जीरो होगी। जे अज सेंट्रल दे विच ओपोजिशन तकड़ी हुंदी सानूं एडियां गुरुआं ते इन्नी देर टाइम ना लगदा। जिहड़ा रोल ओपोजिशन दा सी कानून बंद कराउण दा, रोकण दा, इहदे च जे सही दिशा देण दा कानून दे विच, उह ओपोजिशन दा ढंग सी जिहड़ा उन्होंने साइन कीते आ। जे विरोध नहीं कर सके बिल्कुल चज नाल विरोध नहीं कीता, इह बहुत वड्डी फेलियर रही आ ओपोजिशन दा। हुण ਜਿੰਨੀਆਂ ਵੀ ਪਾਰਟੀਆਂ ਓਪੀਨੀਅਨ 'ਚ ਬੈਠੀਆਂ ਨੇ, ਜੇ ਉਹ ਅੱਜ ਬਹਾਨੇ ਲਾਉਂਦੀਆਂ ਨੇ ਉਹਨਾਂ ਦੇ ਕੋਲੋਂ, ਉਹਨਾਂ ਦੇ ਟੇਬਲਾਂ ਦੇ ਕੋਲੋਂ ਇਹ ਕਾਨੂੰਨ ਬਣ ਕੇ ਆਇਆ, ਉਹ ਇਹਦੀ ਆਵਾਜ਼ ਕਿਉਂ ਨਹੀਂ ਬਣ ਕੇ ਨਿਕਲੀਆਂ? ਉਹ ਇੱਕ ਆਵਾਜ਼ ਲੋਕਾਂ 'ਚ ਕਿਉਂ ਨਹੀਂ ਲੈ ਕੇ ਗਈਆਂ? ਇੱਕ ਪਾਰਲੀਮੈਂਟ ਦੇ ਅੰਦਰ ਹੀ ਦਬੀ ਹੋਈ ਆਵਾਜ਼ 'ਚ ਬੋਲਣਾ ਜਾਂ ਦੋ ਚਾਰ ਲੀਡਰ ਆ ਕੇ ਬਾਹਰ ਇੱਕ ਬਿਆਨ ਦੇ ਦੇਣਾ, ਉਹ ਇੱਕ ਨਾ ਕਾਫੀ ਹੁੰਦਾ। ਜਦੋਂ ਆਪਣਾ ਕਿਸਾਨ ਜਥੇਬੰਦੀਆਂ ਆਗੂ 8-8, 9-9 ਮਹੀਨੇ ਦਾ ਅੰਦੋਲਨ ਚੱਲ ਰਿਹਾ ਹੋਵੇ, ਵਰਲਡ ਨੂੰ ਦੇਖ ਰਿਹਾ ਹੋਵੇ, ਦਿੱਲੀ ਦੀ ਬਰੂਹਾਂ 'ਤੇ ਅਸੀਂ ਬੈਠੇ ਹੋਈਏ, ਅਤੇ ਕੋਈ ਓਪੋਜੀਸ਼ਨ ਕੁਝ ਕੰਮ ਹੀ ਨਾ ਕਰ ਰਹੀ ਹੋਵੇ। ਜੇ ਓਪੋਜੀਸ਼ਨ ਪੰਜਾਬ ਦੀ ਗੱਲ ਕਰੀਏ, ਪੰਜਾਬ ਦੀ ਓਪੋਜੀਸ਼ਨ ਇਹਦਾ ਕੀ ਕਰ ਲਿਆ? ਬਿਲਕੁਲ ਸਾਡਾ ਸਹਿਯੋਗ ਦਿੱਤਾ ਜਦੋਂ ਸਾਨੂੰ ਕਹਿੰਦੇ ਆ ਵੀ ਇਹ ਕਾਨੂੰਨ ਵਾਪਸ ਹੋਣੇ ਚਾਹੀਦੇ ਆ, ਪਰ ਸਮੇਂ ਦੇ ਵੇਲੇ ਜਦੋਂ ਸਰਕਾਰਾਂ ਦੇ ਵਿੱਚ ਸੀ ਉਦੋਂ ਉਹਨਾਂ ਨੇ ਕਿਹਾ ਇਹ ਕਾਨੂੰਨ ਠੀਕ ਨੇ। ਇਹ ਗੱਲਾਂ ਜਿਹੜੀਆਂ ਭੰਬਲ ਭੂਸੇ ਵਾਲੀਆਂ ਓਪੋਜੀਸ਼ਨ ਨੇ ਵੀ ਕ੍ਰੀਏਟ ਕੀਤੀਆਂ ਨਾ, ਪਹਿਲਾਂ ਉਹ ਕਹਿੰਦੇ ਕਾਨੂੰਨ ਠੀਕ ਨੇ, ਬਾਅਦ 'ਚ ਅਸਤੀਫਾ ਦੇ ਕੇ ਬਾਅਦ ਆ ਕੇ ਉਹ ਵੀ ਆਪਣੀ ਕਲੈਰਿਟੀ ਹੁਣ ਕਰ ਰਹੇ ਆ ਵੀ ਹਾਂ ਕਿਸਾਨ ਨਹੀਂ ਮੰਨਦੇ, ਅਸੀਂ ਤਾਂ ਮੰਨਦੇ ਸੀਗੇ। ਤੇ ਇਹ ਚੀਜ਼ਾਂ ਕਲੀਅਰ ਹੋਣ ਨੂੰ ਆਮ ਲੋਕਾਂ ਤੱਕ ਪਹੁੰਚਣ ਨੂੰ ਇਹ ਸਮਾਂ ਲੱਗਦਾ, ਸਮਝਣ ਨੂੰ ਸਮਾਂ ਲੱਗਦਾ। ਜੇ ਕੋਈ ਹੋਰ ਓਪੋਜੀਸ਼ਨ ਇੱਥੇ ਕ੍ਰੀਏਟ ਨਹੀਂ ਹੁੰਦੀ ਤਾਂ ਵੀ ਕਿਸਾਨ ਜਥੇਬੰਦੀਆਂ ਨੂੰ ਜਦੋਂ ਲੜਾਈ ਆਪਣੀ ਲੜਨੀ ਪੈ ਰਹੀ ਆ, ਕਿਤੇ ਨਾ ਕਿਤੇ ਉਹ ਓਪੋਜੀਸ਼ਨ ਦਾ ਡੈਮੋਕ੍ਰੇਸੀ ਦੇ ਵਿੱਚ ਇੱਕ ਵੱਡਾ ਪਾਰਟ ਹੁੰਦਾ, ਜਿਹੜਾ ਅਸੀਂ ਦੇਖ ਰਹੇ ਹਾਂ ਵੀ ਉਹ ਹਨੇਰੇ 'ਚ ਗਿਆ ਹੋਇਆ ਤੇ ਆਪਣਾ ਫਰਜ਼ ਨਹੀਂ ਨਿਭਾ ਰਿਹਾ। ਤਾਂ ਅਸੀਂ ਇਹ ਗੱਲ ਲੈ ਕੇ ਆ ਰਹੇ ਹਾਂ ਵੀ ਜੇ ਤੁਸੀਂ ਓਪੋਜੀਸ਼ਨ 'ਚ ਬੈਠੇ ਸੀ, ਤੁਸੀਂ ਹਾਮੀ ਭਰੀ ਕਿਸਾਨ ਜਥੇਬੰਦੀ ਇਹ ਗੱਲ ਮੰਨਦੇ ਆ, ਜੇ ਅਸੀਂ ਕੋਈ ਕਾਲ ਕੀਤੀ ਆ ਤਾਂ ਕਾਲੇ ਝੰਡੇ ਲਾਉਣ ਦੀ ਕੀਤੀ ਆ, ਤੁਸੀਂ ਲਾਏ ਸਾਰਿਆਂ ਨੇ, ਤੁਸੀਂ ਲਾਏ, ਤੁਸੀਂ ਇਹ ਮੰਨੇ ਵੀ ਹਾਂ ਇਹ ਕਾਲੇ ਕਾਨੂੰਨ ਵਾਪਸ ਹੋਣੇ ਚਾਹੀਦੇ ਨੇ, ਪਰ ਕਾਲੇ ਕਾਨੂੰਨ ਵਾਪਸ ਕਰਾਉਣ ਲਈ ਤੁਸੀਂ ਕੀਤਾ ਕੀ ਆ? ਜਿਹੜਾ ਕੁਐਸਚਨ ਤੁਸੀਂ ਮੈਨੂੰ ਪੁੱਛਦੇ ਪਏ ਹੋ ਇਹ ਗੜੀਆ ਪਾਰਟੀਆਂ ਓਪੋਜੀਸ਼ਨ 'ਚ ਬੈਠੀਆਂ ਉਹਨਾਂ ਨੂੰ ਵੀ ਪੁੱਛਣਾ ਪੈਣਾ ਨਾ। ਨਹੀਂ ਠੀਕ ਠੀਕ ਹੈ ਤੁਹਾਡੀ ਗੱਲ, ਕਾਦੀ ਸਾਹਿਬ ਤੁਹਾਡਾ ਸਵਾਲ ਠੀਕ ਹੈ, ਉਹਨਾਂ ਨੂੰ ਵੀ ਪੁੱਛਣਾ ਚਾਹੀਦਾ, ਅਸੀਂ ਉਹਨਾਂ ਨੂੰ ਲਗਾਤਾਰ ਪੁੱਛਦੇ ਪਏ ਹਾਂ। ਸਰ ਮੈਂ ਤੁਹਾਡੀ رائے ਜਾਣੂਗਾ, ਫਿਰ ਮੈਂ ਉਹਨਾਂ ਨੂੰ ਫਿਰ ਦੁਬਾਰਾ ਸਵਾਲ ਕਰੂੰਗਾ ਕਿ ਤੁਸੀਂ ਇਹ ਚਾਹੁੰਦੇ ਹੋ ਕਿ 3 ਬਾਰਡਰ ਜਿਹੜੇ ਤੁਸੀਂ ਘੇਰੇ ਹੋਏ ਆ ਉਹ ਵੀ ਦਿੱਲੀ ਦੇ ਬਾਕੀ ਬਾਰਡਰਾਂ ਤੇ ਆ ਕੇ ਬਹਿ ਜਾਣ, ਤੁਸੀਂ ਇਹ ਚਾਹੁੰਦੇ ਹੋ, ਜਾਂ ਉਹਨਾਂ ਦਾ ਇੱਕ ਵਫਦ ਇਕੱਠਾ ਹੋ ਕੇ ਪ੍ਰਧਾਨ ਮੰਤਰੀ ਸਾਹਿਬ ਨੂੰ ਮਿਲੇ ਜਾਂ ਪ੍ਰਧਾਨ ਮੰਤਰੀ ਦੇ ਘਰ ਦੇ ਬਾਹਰ ਬਹਿ ਜਾਵੇ? ਕੀ ਚਾਹੁੰਦੇ ਕੀ ਆ ਸਰ, ਤੁਸੀਂ ਦੱਸੋਗੇ ਤਾਂ ਹੀ ਆਪਾਂ ਗੱਲ ਕਰਾਂਗੇ ਨਾ ਉਹਨਾਂ ਨਾਲ। ਜਿਹੜੇ ਵੀ ਡੈਮੋਕ੍ਰੈਟਿਕ ਤਰੀਕੇ ਨਾਲ ਜਿਵੇਂ ਅਸੀਂ ਅੰਦੋਲਨ ਕਰ ਰਹੇ ਹਾਂ ਤਾਂ ਡੈਮੋਕ੍ਰੈਟਿਕ ਦੇ ਵਿੱਚ ਡੈਮੋਕ੍ਰੇਸੀ ਦੇ ਵਿੱਚ ਇੱਕ ਰੱਖਿਆ ਹੋਇਆ ਵੀ ਤੁਸੀਂ ਸ਼ਾਂਤਮਈ ਅੰਦੋਲਨ ਲੜ ਸਕਦੇ ਹੋ, ਤੇ ਬੈਠੇ ਹਾਂ ਅਸੀਂ ਉਹ ਅਧਿਕਾਰ ਦੇ ਅੰਦੋਲਨ ਲੜ ਰਹੇ ਹਾਂ। ਜੇ ਆਪ ਸਪੀਚ ਬੋਲਣ ਦੀ ਆਪਾਂ ਨੂੰ ਆਗਿਆ ਤੇ ਆਪਾਂ ਤੁਹਾਡੇ ਨਾਲ ਗੱਲ ਕਰ ਰਹੇ ਹਾਂ ਤੇ ਆਪਾਂ ਟੈਲੀਕਾਸਟ ਵੀ ਕਰ ਰਹੇ ਹਾਂ, ਤਾਂ ਜਿਹੜੀਆਂ ਪੋਲੀਟੀਕਲ ਪਾਰਟੀਆਂ ਨੇ ਉਹਨਾਂ ਕੋਲ ਬਹੁਤ ਤਰੀਕੇ ਹੁੰਦੇ ਨੇ, ਵਾ ਬਣਾਉਣ ਦਾ ਤਰੀਕਾ, ਗਵਰਨਰ ਦਾ ਤਰੀਕਾ, ਪ੍ਰੈਜ਼ੀਡੈਂਟ ਕੋਲ ਜਾਣ ਦਾ ਤਰੀਕਾ, ਇੱਕ ਪ੍ਰੈਸ ਟ੍ਰੇਨਡ ਕਰਦੇ ਘਰ ਛੱਡਦੇ, ਆਪਦਾ ਪੰਜਾਬ ਛੱਡਦੇ, ਸਾਰੀ ਜਿਹੜੀਆਂ ਨੈਸ਼ਨਲ ਪਾਰਟੀਆਂ ਨੇ ਜਾਂ ਜਿਹੜੀਆਂ ਖੇਤਰੀ ਪਾਰਟੀਆਂ ਨੇ ਉਹਨਾਂ ਨਾਲ ਸੰਬੰਧ ਬਣਾ ਕੇ ਕੋਈ ਉੱਤੇ ਬਰਾਬਰ ਧਰਾ ਦਾ ਖੜਾ ਕਰਦੇ, ਸਰਕਾਰ ਨੂੰ ਵੀ ਇਹ ਮਜਬੂਰ ਕਰਦੇ ਵੀ ਇਹ ਕਾਨੂੰਨ ਵਾਪਸ ਲੈਣ। ਇਹ ਤਾਂ ਸੁੱਤੇ ਬੈਠੇ ਕਿਸਾਨ ਜਥੇਬੰਦੀਆਂ ਲੜਨ ਸਦੀ ਲੜਦੀਆਂ, ਅਸੀਂ ਲੜ ਰਹੇ ਹਾਂ, ਜਿੱਤ ਜਾਂਗੇ, ਅਸੀਂ ਇਕੱਲੇ ਵੀ ਜਿੱਤ ਜਾਂਗੇ ਲੜਾਈ, ਪਰ ਗੱਲ ਤਾਂ ਇਹ ਆ ਵੀ ਅੱਜ ਤੁਹਾਨੂੰ ਕੁਛ ਇਹ ਤਾਂ ਨਹੀਂ ਕਹਿ ਰਹੇ ਵੀ ਤੁਸੀਂ ਪਿੰਡਾਂ 'ਚ ਜਾ ਕੇ ਤੁਹਾਡਾ ਬਾਈਕਾਟ ਕੀਤਾ, ਅਸੀਂ ਇਹ ਕਹਿ ਰਹੇ ਤੁਹਾਡਾ ਹਾਲੇ ਸਾਨੂੰ ਛੇੜੋ ਨਾ, ਹਾਲੇ ਸਾਡਾ ਭਾਈਚਾਰਾ ਨਾ ਖਰਾਬ ਕਰੋ, ਤੇ ਜਿਹੜੀਆਂ ਇਹਨਾਂ ਨੇ ਹੋਰ ਫਰਜ਼ ਲੈਣੇ ਆ ਆਉਣ ਵਾਲੇ ਸਮੇਂ 'ਚ, ਇਹ ਨਾ ਹੋਵੇ ਜਿਵੇਂ ਪਹਿਲਾਂ ਇੰਨੀਆਂ 74 ਸਾਲ ਤੋਂ ਇੱਕ ਮੁੱਦਾ ਬਣਾ ਕੇ ਉਹਦੀ ਵੋਟਿੰਗ ਕਰਕੇ ਤੇ ਉਹਦਾ ਇੱਕ ਸਾਈਕੋਲੋਜੀਕਲ ਸਾਡਾ ਬਣਾ ਕੇ ਨਹੀਂ ਆ, ਸਾਡੀ ਪਾਰਟੀ ਸਾਡੇ ਕਿਸਾਨਾਂ ਨਾਲ ਖੜੀ ਆ ਤੇ ਉਹਦੋਂ ਨੂੰ ਵੋਟ ਲੈ ਕੇ ਵੋਟ ਰਾਜਨੀਤੀ ਆਪਣੀ ਫੇਰ ਜਿੱਤ ਜਾਵੇ, ਫਿਰ ਸਾਡਾ ਮਖੌਲ ਦਾ ਮਖੌਲ, ਫਿਰ ਅਸੀਂ ਧਰਤੀ ਦੇ ਧਰਤੀ, ਫਿਰ ਸਾਡੀਆਂ ਫਸਲਾਂ ਉਦੇ ਰੁਲਦੀਆਂ। ਐਦਾਂ ਨਹੀਂ ਅਸੀਂ ਚਾਹੁੰਦੇ, ਜੇ ਅੰਦੋਲਨ ਖੜਾ ਹੋਇਆ ਤਾਂ ਘੱਟੋ ਘੱਟ ਆਪਣੀ ਆਵਾਜ਼ ਇਹ ਸਹੀ ਤਰੀਕੇ ਨਾਲ ਪ੍ਰੈਸ ਦੇ, ਪ੍ਰੈਜ਼ੀਡੈਂਟ ਦੇ ਮੋਰਚਾ ਲਾ ਕੇ ਜਾਂ ਬਰਾਬਰ ਦਾ ਧਿਰ ਬਣ ਕੇ ਖੜਦੀਆਂ। ਕਾਦੀਆ ਸਾਹਿਬ, ਇੱਕ ਮੈਂ ਤੁਹਾਡੇ ਤੋਂ ਸਵਾਲ ਇਹ ਜ਼ਰੂਰ ਲੈਣਾ ਚਾਹੁੰਦਾ ਕਿ ਇਹਦੇ 'ਚ ਫੇਲੀਅਰ ਕਿੰਦਾ?
कौमी लीडर जे स्टेट के लीडरशिप है उन्होंने राहुल गांधी हर का सोनिया गांधी का कैप्टन अमरिंदर सिंह का प्रकाश सिंह बादल सुखबीर सिंह बादल का शरद पवार का ममता बैनर्जी का किहड़ा तुहानू फेलर लगता सर यूपी की पॉलिटिक्स भी चक लो जो तुम वो भी चकनी है तो किहड़ा फेलर लगता किन्ने एक मंच से लैके आना सारे सारे देखो आप ये गल करते हैं एग्जाम्पल लेंगे आप किसी से इल्जाम लाने का मैं कभी यह विश्वास नहीं रखता किसी परसनल ना के उत्ते कौन बोलिया कौन साढ़े हक च बोलिया कौन ये रख सकिया भी किसान जो बैठे आ तो इन्हों की किसान सुनी जाए किसी वड्डे लीडर ने भी बोलिया लालू जी आम ही अपनी आवाज बोल देते होंगे सके लालू जी का बयान नहीं आया अज तक जेडे भी ओपोजिशन लीडर बैठे ने बड़े बड़े नैशनल लीडर बैठे ने कि उन्होंने कोई प्लेटफॉर्म नहीं बनाया अठ नौ महीने लग गए जी अंदोलन चलो दो महीने का चलता रहा है पंजाब सत महीने छब्बी तरीक हो जाने बरूहां दिल्ली के उत्ते बैठे कि फर्ज नहीं बनता सी भी जे असं तुम्हें स्टेज पर नहीं चढ़ देंगे जे थोड़ा असं आन नहीं देंगे अपने मोर्चे नीचे तुम लग एक फ्रंट बना के नैशनल मुद्दा बन चुके ये कानून कल पंजाब जी लगने आवाज जरूर पंजाब ने चकी आ बेड़ा जरूर चकिया पंजाब ने पर साथ महाराष्ट्र की जथेबंदी सारी नाल साढ़े चार सौ जथेबंदी का जिहड़ा तुसीं एस के एम कह रहे हो नैशनल एस के एम है वह साढ़े चार सौ जथेबंदियां जुड़िया होया ते की ये नहीं जोड़ सकते किसान अपनी लोड़ नूं साढ़े चार सौ जथेबंदियां एक करके एक आवाज करके एक एकता दिखा के सरकार ने उल्ट जिहड़ी राज हैगी आ जिहड़ी राज हट दे विच आ उहदे नाल लड़ रहे आ कि इहनां नूं ओपोजिशन का रोल जे विच नहीं मिलिया सी अमेरिकन मिलिया भी होया ਇਹ ਬਰਾਬਰ ਧਿਰ ਬਣਾ ਕੇ ਨਹੀਂ ਆ ਸਕਦੇ ਸੀ ਜਿੰਨੇ ਤੁਸੀਂ ਸਾਰੇ ਕਹਿੰਦੇ ਹੋ ਤਾਂ ਹੀ ਕਹਿੰਦੇ ਸਾਰਿਆਂ ਸਾਰੇ ਗੁਨਾਹਗਾਰ ਨੇ ਕਿਸਾਨ ਦੀ ਆਵਾਜ਼ ਚੱਕੀ ਨਹੀਂ ਕਿਸੇ ਨੇ ਕਾਰਪੋਰੇਟ ਕਰਨੇ ਹੋਏ ਆ ਇਹ ਪੂਰਾ ਉਹਦੀ ਆਪੋਜੀਸ਼ਨ ਤੁਸੀਂ ਕਿੱਥੇ ਲੈ ਖੜੀ ਕੀਤੀ ਆ ਅੱਜ ਕੀ ਬੋਲ ਰਿਹਾ ਰਾਹੁਲ ਗਾਂਧੀ ਬੋਲਿਆ ਕੋਈ ਕਿੰਨਾ ਸਟਰੋਂਗ ਬੋਲਿਆ ਦੋ ਵਾਰੀ ਟਾਈਟਰ ਚੜ ਕੇ ਪੰਜਾਬ 'ਚ ਘੁੰਮ ਗਿਆ ਤਾਂ ਕੀ ਇਹ ਸਹਿਯੋਗ ਹੋ ਗਿਆ ਇਹ ਵੀ ਤੁਸੀਂ ਕਾਊਂਟ ਕਰੋ ਨਾ ਵੀ ਉਹਨਾਂ ਨੂੰ ਕਿੱਥੇ ਤੱਕ ਲੜਾਈ ਲੈ ਕੇ ਜਾਣੀ ਚਾਹੀਦੀ ਸੀ ਜਿੱਥੇ ਤੱਕ ਇਹ ਲੈ ਗਿਆ ਲੜਾਈ ਕਿਸਾਨ ਜਥੇਬੰਦੀਆਂ ਤਾਂ ਆਪੋਜੀਸ਼ਨ ਕਿੱਥੇ ਤੱਕ ਲੜਾਈ ਲੈ ਕੇ ਜਾ ਰਹੀ ਆ ਮਤਲਬ ਫੇਰ ਬੋਲ ਕਰ ਗਈ ਆ ਰਾਜਯੋਗ ਜੀ ਰਹਿਣਾ ਰਾਜ ਹੀ ਬਣਾਉਣਾ ਤੇ ਰਾਜ ਐਮਐਲ ਐਮਪੀ ਮੰਤਰੀ ਬਣਨਾ ਫੇਰ ਡੈਮੋਕ੍ਰੇਸੀ ਕਿਵੇਂ ਡੈਮੋਕ੍ਰੇਸੀ ਆਪੋਜੀਸ਼ਨ ਬਹੁਤ ਵੱਡਾ ਰੋਲ ਪਲੇ ਕਰਦਾ ਜਿਹੜਾ ਉਹਦੇ ਬਰਾਬਰ ਧਿਰ ਬਣ ਕੇ ਖੜ ਸਕਦਾ ਸੀ ਹੁਣ ਤਾਂ ਅਗਲੀ ਵਾਰ ਇਹ ਕਹਿ ਦੇਣਗੇ ਅਸੀਂ ਵਾਪਸ ਲੈ ਲੈਂਦੇ ਆ ਕਾਨੂੰਨ ਸਾਨੂੰ ਵੋਟਾਂ ਪਾਓ ਇਹ ਕੀ ਮਤਲਬ ਆ ਸਾਨੂੰ ਵੋਟਿੰਗ ਖੜਾਉਣਾ ਨਾ ਬਣਾ ਲਓ ਸਾਨੂੰ ਇਹ ਇਸ ਮੁੱਦੇ ਨੂੰ ਮੁੱਦਾ ਬਣਾ ਕੇ ਨਾ ਪੇਸ਼ ਕਰੋ ਇਹਨੂੰ ਹੱਲ ਕਰੋ ਇਹਦਾ ਖਤਮ ਕਰੋ ਹਰ ਤਾਂ ਇਹ ਲੜਾਈ ਦੀ ਲੰਬੀ ਹੋਈ ਹੈ ਤਾਂ ਅਸੀਂ ਲੜਾਈ ਲਈ ਬੈਠੇ ਕਾਦਰ ਸਾਹਿਬ ਤੁਹਾਨੂੰ ਐਵੇਂ ਲੱਗਦਾ ਕਿ ਜਿਹੜਾ ਵੈਸਟ ਬੰਗਾਲ ਸਮੇਂ ਤੁਸੀਂ ਪੰਜ ਸੂਬਿਆਂ ਦੇ ਵਿੱਚ ਬੀਜੇਪੀ ਦਾ ਵਿਰੋਧ ਕਰਨ ਦਾ ਫੈਸਲਾ ਕੀਤਾ ਸੀਗਾ ਉਹਦੇ ਤੇ ਤੁਹਾਨੂੰ ਅਫਸੋਸ ਹੋ ਰਿਹਾ ਕਿਉਂਕਿ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਕਿ ਇੱਕ ਪਲੇਟਫਾਰਮ ਨਹੀਂ ਬਣ ਸਕਿਆਗਾ ਮਮਤਾ ਬੈਨਰਜੀ ਹਰਨਾ ਰਕੇਸ਼ ਟਕੈਤ ਮਿਲਣ ਜਾਂਦੇ ਆ ਸਰ ਉਹਦਾ ਮਤਲਬ ਕੀ ਹੈ ਜਿਹੜਾ ਪਲੇਟਫਾਰਮ ਬਣਿਆ ਸੀ ਉਹਦਾ ਫੈਸਲਾ ਸਮਝ ਲਓ ਉਦੋਂ ਬਿਲਕੁਲ ਕਲੀਅਰ ਕੱਟ ਵੱਡੀ ਐਸ ਕੇ ਐਮ ਨੈਸ਼ਨਲ ਐਸ ਕੇ ਐਮ ਨੇ ਫੈਸਲਾ ਕਰਤਾ ਸੀ ਵੀ ਪੰਜ ਸਟੇਟ ਦੇ ਵਿੱਚ ਇਲੈਕਸ਼ਨ ਹੋ ਰਹੀ ਆ ਬੀਜੇਪੀ ਹਮੇਸ਼ਾ ਜਦੋਂ ਗੱਲ ਕਰਨ ਜਾਂਦੇ ਆ ਜਾਂ ਤੁਸੀਂ ਵੀ ਜੋ ਕਿਸੇ ਨਾਲ ਗੱਲ ਕਰਦੇ ਹੋ ਜਾਂ ਕਿਸੇ ਥੋੜੇ ਲੀਡਰ ਨਾਲ ਗੱਲ ਕਰਦੇ ਹੋ ਤੁਹਾਨੂੰ ਮੁਰੇ ਇਹੀ ਕਹਿੰਦੇ ਆ ਨੋਟਬੰਦੀ ਕੀਤੀ ਅਸੀਂ ਦੁਆਰਾ ਰਾਜ ਲੈ ਕੇ ਆਏ ਆ ਜੀ ਐਸ ਟੀ ਲਾਇਆ ਅਸੀਂ ਦੁਆਰਾ ਰਾਜ ਕਰਨ ਲੈ ਕੇ ਆਏ ਆ ਸਾਨੂੰ ਲੋਕਾਂ ਨੇ ਫਤਵਾ ਦਿੱਤਾ ਇਲੈਕਟੋਰਲ ਪੋਲਿਟਿਕਸ ਸਮਝਦੇ ਸੀ ਅਸੀਂ ਇਹ ਸੋਚਿਆ ਵੀ ਉਹਦੇ ਕੋਈ ਮਮਤਾ ਬੈਨਰਜੀ ਲਈ ਨਹੀਂ ਗਏ ਸੀ ਅਸੀਂ ਬੀਜੇਪੀ ਦਾ ਵਿਰੋਧ ਕਰਨ ਗਏ ਸੀ ਵੀ ਬੀਜੇਪੀ ਨੂੰ ਵੋਟ ਨਾ ਪਾਇਓ ਇਹਨਾਂ ਨੂੰ ਇਲੈਕਟੋਰਲ ਪੋਲਿਟਿਕਸ ਦਾ ਇਹਨਾਂ ਨੂੰ ਸਬਕ ਸਿਖਾਉਣਾ ਹਰ ਵਾਰੀ ਇਹ ਸਾਡੇ ਜਦੋਂ ਮੁੱਦਿਆਂ ਦੀ ਗੱਲ ਕਰਦੇ ਆ ਜਾਂ ਕਿਸੇ ਐਗਜ਼ਾਮਪਲ ਦੀ ਗੱਲ ਕਰਦੇ ਆ ਇਲੈਕਟੋਰਲ ਪੋਲਿਟਿਕਸ ਲਿਆਉਂਦੇ ਸੀ ਵੀ ਅਸੀਂ ਇਲੈਕਸ਼ਨ ਜਿੱਤ ਲਏ ਅਸੀਂ ਅਸੈਂਬਲੀ ਜਿੱਤ ਲਈ ਅਸੀਂ ਪਿੰਡ ਜਿੱਤ ਲਿਆ ਜਾਂ ਅਸੀਂ ਇਹ ਲੋਕਲ ਜਿਹੜੇ ਬਾਡੀਜ਼ ਨੇ ਉਹ ਇਲੈਕਸ਼ਨ ਜਿੱਤ ਲਈਆਂ ਇਸ ਕਰਕੇ ਬੀਜੇਪੀ ਦਾ ਵਿਰੋਧ ਕਰਨ ਗਏ ਸੀ ਉੱਥੇ ਪੂਰਾ ਨਾਰਾ ਲਾਇਆ ਵੀ ਬਿਨਾਂ ਬੀਜੇਪੀ ਤੋਂ ਕਿਹਨੂੰ ਮਰਜ਼ੀ ਵੋਟ ਪਾ ਦਿਓ ਉਹ ਜਿਹੜੀ ਜੇ ਤੂੰ ਕੈਂਡੀਡੇਟ ਲੱਗਦਾ ਤੁਸੀਂ ਉਹਨੂੰ ਵੋਟ ਪਾਓ ਬੀਜੇਪੀ ਦਾ ਵੋਟ ਪਾ ਕੇ ਇਹਨੂੰ ਖਰਾਬ ਨਾ ਕਰੋ ਤੇ ਉਹ ਨਤੀਜਾ ਵੀ ਆਇਆ ਉਸ ਤੋਂ ਬਾਅਦ ਯੂਪੀ ਦੇ ਵਿੱਚ ਉਹ ਨਤੀਜਾ ਆਇਆ ਪੰਚਾਇਤੀ ਚੋਣਾਂ ਮੱਧਿਆ ਪ੍ਰਦੇਸ਼ ਵਿੱਚ ਦਾ ਜੀ ਉਹਨਾਂ ਨਤੀਜਾ ਆਇਆ ਉਹ ਤੁਹਾਡੇ ਸਾਹਮਣੇ ਨਹੀਂ ਤੁਹਾਡੇ ਤੇ ਸਵਾਲ ਇਹ ਚੁੱਕਿਆ ਜਾ ਰਿਹਾ ਕਿ ਮਿਸਟਰ ਟਕੈਤ ਮਮਤਾ ਬੈਨਰਜੀ ਨਾਲ ਬਾਅਦ 'ਚ ਮਿਲਣ ਜਾਂਦੇ ਆ ਇਹਦਾ ਮਤਲਬ ਲੋਕ ਇਹ ਕੱਢਦੇ ਪਏ ਆ ਅਤੇ ਤੁਹਾਡੇ ਵਿਰੋਧੀ ਵੀ ਇਹ ਕੱਢਦੇ ਪਏ ਆ ਕਿ ਤੁਸੀਂ ਸਿਰਫ ਮਮਤਾ ਬੈਨਰਜੀ ਦੀ ਸਪੋਰਟ ਲਈ ਗਏ ਸੀਗੇ ਬੀਜੇਪੀ ਦੇ ਵਿਰੋਧ ਵਿੱਚ ਵੋਟਾਂ ਪਾਉਣ ਦਾ ਸਿਰਫ ਇੱਕ ਛਲਾਵਾ ਹੀ ਸੀਗਾ ਨਹੀਂ ਬੀਜੇਪੀ ਦੇ ਵਿਰੋਧ ਤੇ ਗਏ ਆ ਤੇ ਜਿਹੜਾ ਵੀ ਪੋਲੀਟੀਸ਼ੀਅਨ ਜਿਵੇਂ ਤੁਸੀਂ ਕਹਿੰਦੇ ਹੋ ਵੀ ਕੋਈ ਆਵਾਜ਼ ਸੁਣਨਾ ਚਾਹੁੰਦਾ ਉਹ ਸਮਝਣਾ ਦੀ
ਉਹ ਜੇ ਕੋਈ ਮੁਲਾਕਾਤ ਕਰਨ ਗਏ ਆ ਤਾਂ ਦੱਸ ਕੇ ਗਏ ਆ ਅਟਕੈਤ ਜੀ ਅਟਕੈਤ ਜੀ ਤਾਂ ਦੱਸ ਕੇ ਸਾਡੀਆਂ ਮੁਸ਼ਕਲਾਂ ਆਏ ਨੇ ਕੁਛ ਲੈਣ ਨਹੀਂ ਗਏ ਉਹਨਾਂ ਤੋਂ ਉਹਨਾਂ ਨੂੰ ਦੱਸ ਕੇ ਆ ਵੀ ਆਹ ਮੁਸ਼ਕਲਾਂ ਨੇ ਇੰਨੀ ਦੇਰ ਲਈ ਅਸੀਂ ਇੱਥੇ ਬੈਠੇ ਹੋਏ ਆ ਤੇ ਜਿਹੜੀ ਉਹਨਾਂ ਨੂੰ ਗਾਈਡੈਂਸ ਚਾਹੀਦੀ ਸੀ ਉਹ ਔਨ ਟੇਬਲ ਉਹਨਾਂ ਨੂੰ ਦੇ ਕੇ ਆਏ ਨੇ चलो मैं एक और छोटा ब्रेक लूंगा ठीक है मैं एक और छोटा ब्रेक लूंगा ब्रेक तो वापस आवांगे हरमीत सिंह कादियां तो होर बड़े सारे सवाल होण कि कई सवाल है जिहड़े हो सकता है तुसी लोग भी मेरे ते सवाल करो कि यह सवाल तुसी क्यों कर रहे हो किसानों नूं करने पैणगे जे अज इन्हां नूं किसानों नूं सवाल ना किते तां फिर इन्हां सवालों के जवाब नहीं मिलने ते बाद च तुसी सारे लोग कहोगे संयुक्त किसान मोर्चा सारा कुछ सही कर रहा सी तुहानूं कुछ नहीं पता लग्या तुसी उदों क्यों नहीं सवाल किते इस करके सवाल कर रहे वापस आ रहे एक फिर थोड़ा स्वागत करते हैं हरमीत सिंह कादिया तो असी सीधे सवाल कर रहे हैं हरमीत सिंह कादिया खेतीबाड़ी मंत्री नरेंद्र तोमर तो जो सवाल किया जाता है वो एक सवाल का जवाब इस तरीके देंगे कि रपील को छड़ के तुसी बाकी जो मर्जी गलबात लिए आ जाओ रेड़का हुण है कित्थे है रपील वाला मामला तुसी नहीं छड़ना चाहते सरकार कहती असी रपील करने नहीं गए तो डायलॉग टुटूगा किवें फिर देखो गल सुनो जो कानून की गल करते हो 22 तरीक तो बाद कोई मीटिंग नहीं हुई ਪਹਿਲਾਂ ਪ੍ਰਧਾਨਮੰਤਰੀ ਨੇ ਕਹਿਤਾ ਇੱਕ ਮਿੰਟ ਦੀ ਕਾਲ ਉਹ 4 ਮਹੀਨੇ ਨਿਕਲੀ ਉਸ ਤੋਂ ਬਾਅਦ ਅਸੀਂ ਚਿੱਠੀ ਲਿਖਤੀ ਪ੍ਰਧਾਨਮੰਤਰੀ ਨੂੰ ਸਾਡੇ ਨਾਲ ਮੀਟਿੰਗ ਦਿੱਤੀ ਜਾਵੇ ਹੁਣ ਅੱਜ ਬਿਆਨ ਆਇਆ ਤੋਮਰ ਜੀ ਦਾ ਵੀ ਅਸੀਂ ਮੀਟਿੰਗ ਨੂੰ ਤਿਆਰ ਆ ਪਰ ਰਪੀਲ ਤੋਂ ਇਲਾਵਾ ਕੋਈ ਵੀ ਗੱਲ ਕਰਨੀ ਸਾਡੇ ਨਾਲ ਆ ਕੇ ਕਰੋ ਸ਼ਰਤ ਨਾਲ ਮੀਟਿੰਗ ਨਹੀਂ ਹੁੰਦੀ ਪਹਿਲਾਂ ਬੈਠਣਾ ਪਊਗਾ ਇਹਨਾਂ ਦੇ ਲੀਡਰ ਕਹਿੰਦੇ ਸੀ ਟੇਬਲ ਟਾਕ ਹੋਣੀ ਚਾਹੀਦੀ ਆ ਕਿਸਾਨਾਂ ਨੂੰ ਟੇਬਲ ਟਾਕ ਦੇ ਉੱਤੇ ਬੈਠ ਕੇ ਗੱਲ ਕਰਨੀ ਚਾਹੀਦੀ ਆ ਜਦੋਂ ਅਸੀਂ ਟੇਬਲ ਟਾਕ ਲਈ ਬੈਠ ਰਹੇ ਹਾਂ ਤਾਂ ਇਹ ਭੱਜ ਰਹੀ ਆ ਸਰਕਾਰ ਹਰ ਵਾਰੀ 11 ਮੀਟਿੰਗਾਂ 'ਚ ਇਹ ਭੱਜੇ ਨੇ ਕਲੈਰਿਟੀ ਕਿਵੇਂ ਕਿਵੇਂ ਹੋਈ ਤੁਸੀਂ ਸਾਰੀ ਉਹ ਕਵਰ ਵੀ ਕੀਤਾ ਤੇ ਉਹ ਪਹਿਲਾ ਅਮੈਂਡਮੈਂਟ ਤੇ ਆ ਗਏ ਪਹਿਲਾਂ ਕਹਿੰਦਾ ਜਿਹੜੀ ਮਰਜ਼ੀ ਅਮੈਂਡਮੈਂਟ ਕਰ ਲਓ ਫਿਰ ਫਰੀਜ਼ ਕਰ ਤੱਕ ਵੀ ਆ ਗਏ 22 ਤਰੀਕ ਨੂੰ ਤੇ ਅਸੀਂ ਫਰੀਜ਼ ਕਰਨਾ ਵੀ ਟਕਰਾ ਆਦਾ ਵੀ ਨਹੀਂ ਇਹ ਕਾਨੂੰਨ ਵੀ ਕਰਦਾ ਸਾਡੀ ਦਾ ਕਿਰਪਾਨ ਸਾਲਵਾ ਸਾਡਾ ਦਾ ਬੁਰਾ ਹਾਲ ਹੋਣਾ ਇਹ ਕਾਨੂੰਨ ਕਈ ਫੈਡਰਲ ਢਾਂਚੇ ਭੰਗ ਕਰ ਰਿਹਾ ਜਿਹੜੀ ਏਪੀਐਮਸੀ ਮੰਡੀ ਤੋੜ ਰਿਹਾ ਉਹ ਸਟੇਟ ਅਫੇਅਰ ਆ ਇੱਕ ਗੱਲ ਆ ਵੀ ਬਣਾਈ ਨਹੀਂ ਸਕਦੀ ਸੈਂਟਰ ਦੇ ਵਿੱਚ ਕਾਨੂੰਨ ਜਿਹੜੀ ਕੰਟਰੈਕਟ ਫਾਰਮਿੰਗ ਆ ਉਹ ਬਣਾ ਨਹੀਂ ਸਕਦੇ ਕਿਉਂਕਿ ਸਟੇਟ ਦੇ ਵਿੱਚ ਸਾਫ਼ ਲਿਖਿਆ ਹੋਇਆ ਸਟੇਟ ਦਾ ਹੱਕ ਆ ਉਹਦਾ ਫੂਡ ਪੈਦਾ ਹੁੰਦਾ ਉਹ ਸਟੇਟ ਨੇ ਉਹਦਾ ਕਾਨੂੰਨ ਬਣਾਉਣਾ ਕਣਕ ਸਟੇਟ ਨੇ ਬਣਾਉਣੀ ਆ ਝੋਨਾ ਸਟੇਟ ਨੇ ਵੇਚਣਾ ਕਿਵੇਂ ਵਿਕੂਗਾ ਕਿੱਦਾਂ ਵਿਕੂਗਾ ਇਹ ਜਦੋਂ ਕਣਕ ਦੇ ਉੱਤੋਂ ਆਟਾ ਬਣ ਜੂਗਾ ਫੂਡ ਸਟਾਫ ਬਣ ਜੂਗਾ ਸੈਂਟਰਲ ਡਿਪਾਰਟਮੈਂਟ ਕੋਲ ਚਲੇ ਜਾਂਦਾ ਫਿਰ ਉਹ ਕਾਨੂੰਨ ਬਣਾ ਸਕਦੇ ਆ ਉਹ ਇਹਨਾਂ ਦੇ ਹੱਕ ਸੀ ਆਟੇ ਦੇ ਉੱਤੇ ਕਾਨੂੰਨ ਬਣਾ ਸਕਦੇ ਆ ਝੋਨੇ ਤੋਂ ਨਿਕਲਿਆ ਚੌਲ ਦੇ ਉੱਤੇ ਕਾਨੂੰਨ ਬਣਾ ਸਕਦੇ ਆ ਚੌਲ ਦੇ ਕਾਨੂੰਨ ਬਣਾ ਸਕਦੇ ਸਟੇਟ ਦੇ ਹੱਕ ਆ ਪਹਿਲੀ ਗੱਲ ਤਾਂ ਫੈਡਰਲ ਢਾਂਚਾ ਸਟੇਟ ਦੇ ਅਧਿਕਾਰ ਦੇ ਉੱਤੇ ਇਹ ਉੱਪਰ ਅਟੈਕ ਕਰ ਰਹੇ ਨੇ ਉਹ ਜਿਹੜਾ ਅਟੈਕ ਆ ਉਹ ਜ਼ਿਆਦਾ ਮਾੜਾ ਅਟੈਕ ਆ ਉਹ ਤੇ ਅਟੈਕ ਜੇ ਹੋ ਗਿਆ ਜੇ ਕਾਨੂੰਨ ਬਣਾਏ ਨਹੀਂ ਸਕਦੇ ਜੇ ਇਹਨੂੰ ਹੱਕ ਦੇ ਦੇਣੇ ਸੈਂਟਰ ਨੂੰ ਕੱਲ ਨੂੰ ਤੁਹਾਡੇ ਸਾਡੀ ਲੈਂਗੁਏਜ ਤੇ ਕਾਨੂੰਨ ਬਣਾ ਲੈਣਗੇ ਸਾਡੀ ਪੰਜਾਬੀ ਬੋਲੀ ਆ ਇਹ ਚੱਲਦੀ ਆ ਕਿਸੇ ਦੀ ਤਾਮਿਲ ਬੋਲੀ ਆ ਕਿਸੇ ਨੇ ਕਨਾੜਾ ਭਾਰਤ ਦੀ ਇੱਕ ਸੁੰਦਰਤਾ ਇਹ ਲੱਖਣਤਾ ਵਿੱਚ ਏਕਤਾ ਇਹ ਸੁੰਦਰਤਾ ਉਹਨੂੰ ਇਹ ਭੰਗ ਕਰ ਦੇਣਗੇ ਜਿਹੜਾ ਹੁਣ ਐਸੈਂਸ਼ੀਅਲ ਗੁੱਡਸ ਐਕਟ ਆ ਉਹ ਐਸੈਂਸ਼ੀਅਲ ਗੁੱਡਸ ਐਕਟ 1955 ਦੇ ਵਿੱਚ ਅਮੈਂਡਮੈਂਟਸ ਕੀਤੀਆਂ ਇਹਨਾਂ ਨੇ ਉਹ ਅਮੈਂਡਮੈਂਟਸ ਜੇ ਨਾ ਹੁੰਦੀਆਂ ਕੋਵਿਡ-19 ਨਿਕਲ ਕੇ ਗਿਆ ਉਹਦੇ ਵਿੱਚ ਸਾਫ਼ ਕਲੀਅਰ ਕੱਟ ਗੱਲ ਆਈ ਹੋਈ ਆ ਜੇ ਸਰਕਾਰ ਐਮਐਸਪੀ ਤੇ ਫਸਲ ਨਾ ਖਰੀਦੀ ਐਫਸੀਆਈ ਦੇ ਥਰੂ ਸਰਕਾਰ ਇਸ ਵੇਲੇ ਜੋ ਘਰਾਂ 'ਚ ਬੈਠੇ ਸੀ ਅਸੀਂ ਗਰੀਬ ਜਨਤਾ ਬੈਠੀ ਸੀ ਉਹਨਾਂ ਨੂੰ ਫ੍ਰੀ ਅਨਾਜ ਕਿਵੇਂ ਵੰਡ ਦਿੰਦੇ ਜੇ ਪ੍ਰਾਈਵੇਟ ਬੰਦਾ ਅਨਾਜ ਖਰੀਦੂਗਾ ਪਹਿਲੀ ਗੱਲ ਤਾਂ ਸਾਡੀ ਲੁੱਟ ਕਰੂਗਾ ਐਮਐਸਪੀ ਦਾ ਪ੍ਰੋਫਿਟ ਲਈ ਕੰਮ ਕਰਦਾ ਉਹ ਪ੍ਰੋਫਿਟ ਲਈ ਆਪਣਾ ਕਿਤੇ ਬਾਹਰ ਜਾ ਕੇ ਵੇਚ ਦੂਗਾ ਫਿਰ ਉਹ ਐਕਟ ਕਿੱਡਾ ਖਤਰਨਾਕ ਬਣਾਤਾ ਚੱਲ ਵੀ ਪਰਚੇਸ ਕਰਕੇ ਕਿਤੇ ਮਰਜ਼ੀ ਵੇਚ ਸਕਦਾ ਕੱਲ ਨੂੰ ਸੋਕਾ ਪੈ ਜੇ ਹੜ ਆ ਜੇ ਹੋਰ ਹੋ ਜੇ ਅਨਾਜ ਸਾਡੇ ਹਿੰਦੁਸਤਾਨ ਦਾ ਭਾਰਤ ਦਾ ਅਨਾਜ ਅਸੀਂ ਪੈਦਾ ਕੀਤਾ ਕੰਪਨੀ ਨੇ ਇਕੱਠਾ ਕਰਕੇ ਕਿਤੇ ਬਾਹਰਲੀ ਸਟੇਟ 'ਚ ਵੇਚ ਦਿੱਤਾ ਭੁੱਖਮਰੀ ਸਾਡੀ ਹੋ ਗਈ ਪਹਿਲਾ ਅਨਾਜ ਤੇ ਹੱਕ ਸਾਡੇ ਭਾਰਤੀਆਂ ਦਾ ਹੱਕ ਆ ਨਾ ਖਾਣ ਦਾ ਜੇ ਇੱਥੇ ਭੁੱਖਮਰੀ ਪੈ ਗਈ ਅਨਾਜ ਅੱਗੇ ਬਾਹਰ ਵੇਚ ਗਿਆ ਸੈਸ਼ਨ ਗੁੱਡਸ ਐਕਟ ਬਹੁਤ ਮਾੜੀ ਅਸਰ ਦਾ ਲੈ ਕੇ ਆਊਗਾ ਜਿਹੜੇ ਅਮਰੀਕਾ ਕੈਨੇਡਾ ਦੇ ਆਪਾਂ ਗੱਲ ਕਰਦੇ ਆ ਉਹ ਕਾਨੂੰਨ ਇੱਥੇ ਨਹੀਂ ਲੱਗ ਸਕਦੇ ਤੇ ਆਬਾਦੀ ਦਾ ਲੈਵਲ ਹੋਰ ਆ ਤੁਸੀਂ ਐਸੈਂਸ਼ੀਅਲ ਕਮਿਊਨਿਟੀ ਐਕਟ ਦੀ ਗੱਲ ਕਰਦੇ ਹੋ ਵਾਰ-ਵਾਰ ਤੁਸੀਂ ਪੀਡੀਐਸ ਦੀ ਗੱਲ ਕਰਦੇ ਹੋ ਵਾਰ-ਵਾਰ ਬਾਕੀ ਕਾਨੂੰਨ ਮੈਂ ਮੰਨ ਕੇ ਚੱਲਦਾ ਕਿ ਤਿੰਨ ਜਿਹੜੇ ਕਾਨੂੰਨ ਹੈਗੇ ਉਹਨਾਂ ਵਿੱਚੋਂ ਐਸੈਂਸ਼ੀਅਲ ਕਮਿਊਨਿਟੀ ਐਕਟ ਹੈ ਜਿਹੜਾ ਉਹ ਆਮ ਲੋਕਾਂ ਨੂੰ ਸਮਝਾਇਆ ਜਾ ਸਕਦਾ ਸੀਗਾ ਜਿਹੜਾ ਫੈਡਰਲ ਸਟਰਕਚਰ ਦੀ ਤੁਸੀਂ ਗੱਲ ਕਰਦੇ ਹੋ ਉਹ ਪੋਲੀਟੀਸ਼ੀਅਨਾਂ ਨੂੰ ਖੁਦ ਸਮਝ ਹੈ ਕੀ ਹੈ ਪਰ ਇਹ ਮੁੱਦਾ ਤੁਸੀਂ ਚੱਕਦੇ ਪਏ ਹੋ ਇੰਨਾ ਸਾਰਾ ਚੀਜ਼ਾਂ ਕਲੀਅਰ ਹੋਣ ਦੇ ਬਾਵਜੂਦ ਫੈਡਰਲ ਸਟਰਕਚਰ ਦੀ ਗੱਲ ਤੁਹਾਡੇ ਲਈ ਪੋਲੀਟੀਕਲ ਪਾਰਟੀਆਂ ਕਿਉਂ ਨਹੀਂ ਕਰਦੀਆਂ ਪਈਆਂ ਸਰ ਕਾਦੀਆ ਸਾਹਿਬ ਸਵਾਲ ਤਾਂ ਇਹ ਹੈ ਫੈਡਰਲ ਸਟਰਕਚਰ ਦੀ ਗੱਲ ਉਹ ਵਾਰ-ਵਾਰ ਕਰਦੀਆਂ ਬਿਆਨਬਾਜ਼ੀ ਤਾਂ ਬਹੁਤ ਕਰਦੀਆਂ ਪਰ ਜੋ ਇਹਨਾਂ ਖੇਤੀ ਕਾਨੂੰਨ ਦਾ ਮਾਮਲਾ ਆਉਂਦਾ ਉਹ ਫੈਡਰਲ ਸਟਰਕਚਰ ਦੀ ਕੋਈ ਗੱਲ ਨਹੀਂ ਕਰਦਾ ਸਰ ਫੈਡਰਲ ਸਟਰਕਚਰ ਦੀ ਗੱਲ ਤੁਸੀਂ ਲੋਕ ਕਰਦੇ ਪਏ ਹੋ ਕਿਸੇ ਨੂੰ ਸਮਝ ਵੀ ਨਹੀਂ ਫੈਡਰਲ ਸਟਰਕਚਰ ਦੀ ਗੱਲ ਹੈ ਕੀ ਹੈ ਕਰਨੀ ਕੀ ਹੈ ਕਾਦੀਆ ਸਾਹਿਬ ਸਰ ਜਦੋਂ ਅਸੀਂ ਬਿਆਨ ਦਿੰਨੇ ਆ ਵੀ ਸਾਡੇ ਪਿੰਡਾਂ 'ਚ ਨਾ ਉਹ ਹਾਲੇ ਵੀ ਸਿਆਸੀ ਟੋਟੀਆਂ ਨਾ ਸੇਕੋ ਸਾਡੇ ਨਾਂ ਤੇ ਵੋਟਾਂ ਨਾ ਲਵੋ ਹਾਲੇ ਠੀਕ ਆ ਸਾਡੇ ਨਾਲ ਤੁਸੀਂ ਖੜੇ ਹੋ ਉਦੋਂ ਆਹੀ ਗੱਲਾਂ ਦਾ ਗੁੱਸਾ ਆਉਂਦਾ ਵੀ ਜਿਹੜੇ ਲੀਡਰ ਸਾਡੇ ਕੋਲ ਆਉਂਦੇ ਆ ਉਹਨਾਂ ਨੂੰ ਸਾਰੀ ਗੱਲ ਪਤਾ ਤੇ ਜਾਣ ਕੇ ਲੋਕਾਂ ਨੂੰ ਬੁੱਧੂ ਬਣਾ ਰਹੇ ਨੇ ਸਾਡੇ ਜਿਹੜੇ ਹੱਕ ਨੇ
हौली हौली सेंट्रलाइजेशन कर रहे ने। यह हक लिया बोली तो चले जाऊगा, कल पानी का लै गए अज तक नहीं लै सके, पंजाबी बोलते जगह नहीं लै सके, मतलब स्टेटा के होर स्टेटा के अलग अलग रौले ने जिहड़े अपने अपने स्टेट्स बने ने। वह स्ट्रक्चर एक ओदी दीन मान आ जमीर आ एक एक स्टेट की अटैक किया। यह कानून जे लोग इन्ने जुड़े आ जे सियासी बंद ने नहीं समझाया, लोग पढ़े लिखे हो गए, जिहड़ा नवा यूथ आ पढ़िया लिखिया होया साडा धक्का हो किते रहा, यह कानून बनना ही गलत आ। जो आप गल करते हैं कानून वापस लैण की, जिहड़ी गल समझाउण की कोशिश करदा तां ही कर रहे हैं ना, भी यह कानून बना ही नहीं सकते, धक्का घाल रहे आ स्टेट्स नाल। जिहड़ा कानून तुसीं बनाउणा तुसीं ओह ते बनाओ, तुसीं फूड स्टाफ ते बनाओ, फूड ते किवें बना लोगे, फसल ते किवें बना लोगे। जिहड़े इन्नी देर दा इत्थे मंडीकरण सिस्टम नाल आपां मंडी बोर्ड डिवैलप कीते, हरियाणा पंजाब दे विच इक्को जिहा मंडीकरण सिस्टम आ जो डिवैलप कीते 1960s तों, आपां इक इनकम दा सोर्स डिवैलप कीता स्टेट्स दा। ओह ते दावा करना चाहुंदे आ वी स्टेट फ्री करे अपना, ना मंडी बोर्ड टैक्स लवे ना रूरल डिवैलपमेंट, हुण साडी रूरल डिवैलपमेंट भी रख ली सेंटर ने, जाण के धक्के कर रहे आ। इह चीज़ां आपां नूं समझणियां पैणगियां, बैठ के समझाउणियां पैणगियां, ये ते विचार करना पैना, यह सिर जोड़ के बैठना पैना, ता ही पंजाब बचूगा। सिर्फ पंजाब ने आवाज चकी आ, ये हक सारे स्टेटा का आपकी आपकी जियोग्राफिकल तरीके हरेक एक अलग अलग हक आ अपने स्टेट का लै। ठीक है, तुसी पीडीएस की गल की है, तुसी आरडीएफ नूं भी छूया थोड़ा जा। सर सवाल यह कादियां साहब, किते तो जाके सानू किसी तो विश्वास करना पेगा, सुप्रीम कोर्ट तक ये सारिया चीज़ा जा रही हैं, कमेटी भी बनी है, सुप्रीम कोर्ट दे विच 1.5 साल लई कानून होल्ड किए जाते हैं, तुसी खुद किसानी परिवार नाल संबंध रखते हो, जथेबंदियां दा इतिहास तुहाडा हैगा, जथेबंदियां दे विचाले तुसी किसानां दे हितां लई लड़दे रहे हो, तुहानूं सियासत ते विश्वास क्यों नहीं हैगा कादियां साहब? किते तां विश्वास करना पऊगा ना, किते तां गल मननी पऊगी, जां असीं सिर्फ अड़ी ते रहांगे कादियां साहब? सर असीं 74 साल विश्वास कीता इहनां ते, अलग अलग पार्टियां जो भी लै के आईआं उत्ते विश्वास कीता। जे तुसी फार्मिंग कम्यूनिटी की गल करदे आ, मैं जी तुहाडी आवाज विच ब्रेक हो रही है, बहुत जल्दी इत्थे गुटका फड़ के कहिंदी, हां जी बोलो बोलो, गुटका फड़ के कोई पार्टी कह दिंदी आ भी असीं कर्जा माफ करना, ते ओह कर्जा माफ करन दे चक्कर असीं वोटां पा दिंदे, ओह सरकार बना जांदे आ। हर टाइम साडे नाल दगा होया, तां विश्वास थोड़ा जिहा इहनां तों पिछे हटिया। घटो घट सियासी पार्टियां नूं अपना कैडिबल बनाउणा चाहीदा, इहनां नूं विश्वास करन जोड़े कैंडीडेट खड़े करने चाहीदे आ, भी लोक तुहाडे ते विश्वास करन, तुसीं उन्नी क गल करो जिन्नी क पूरी कर सकदे हो। एक लंबी लंबियां गल्लां इहो जी छड्डण दी लोड़ नहीं हैगी जिहड़ी आपां पूरियां नहीं कर सकदे। एक घाटे वाली स्टेट च आपां बैठे हां, जे पंजाब दी गल करदे आ, अपने तों 80 ते 90 दे दौर दे विच जिहड़ा अज तक खर्चा घाटा पिया होया, अज तक आपां उहदा सूद ही दे रहे हां। कई गल्लां इहो जिहियां जिहड़ी सच्चाई दीआं ने, ਉਹ ਸਚਾਈ ਮੂਹਰੇ ਰੱਖਣੀ ਚਾਹੀਦੀ ਆ। ਹੁਣੀ ਤੁਸੀਂ ਗੱਲ ਕੀਤੀ ਸੀ ਵੀ ਕਿਸਾਨ ਜਥੇਬੰਦੀਆਂ ਤੋਂ ਵੀ ਅਸੀਂ ਕੁਐਸਚਨ ਕਰਾਂਗੇ ਕੱਲ ਨੂੰ, ਨਹੀਂ ਤਾਂ ਲੋਕੀ ਤੁਹਾਨੂੰ ਕੁਐਸਚਨ ਕਰਨਗੇ। ਜਦੋਂ ਸਿਹਤ ਮੋਰਚਾ ਗੱਲ ਕਰ ਰਿਹਾ ਸੀ, ਫਾਈਟ ਕਰ ਰਹੇ ਸੀ, ਤੁਸੀਂ ਉਦੋਂ ਕਿਉਂ ਨਹੀਂ ਨੁਕਸ ਕੱਢੇ? ਬਿਲਕੁਲ ਤੁਹਾਡੀ ਠੀਕ ਗੱਲ ਆ, ਜੇ ਆਪਾਂ ਵਿਚਾਰ ਨਹੀਂ ਕਰਾਂਗੇ, ਦੂਜੇ ਨਾਲ ਨੁਕਤਾਚੀਨੀ ਨਹੀਂ ਕਰਾਂਗੇ, ਫਿਰ ਆਪਾਂ ਸਹਿਜਤਾ ਨਾਲ ਅੱਗੇ ਨਹੀਂ ਵੱਧ ਸਕਾਂਗੇ, ਆਪਾਂ ਸਹੀ ਤਰੀਕੇ ਨਾਲ ਅੱਗੇ ਨਹੀਂ ਵੱਧ ਸਕਾਂਗੇ। ਆਪਾਂ ਜਦ ਤੱਕ ਦੋਨੇ ਬੈਠ ਕੇ ਲੋਕਾਂ 'ਚ ਬਾਈ ਏਅਰ ਆਪਾਂ ਗੱਲ ਨਹੀਂ ਪਹੁੰਚਾਉਂਦੇ ਵੀ ਸਾਡਾ ਵਿਚਾਰ ਇਹ ਆ, ਉਸ ਤੋਂ ਬਾਅਦ ਲੋਕਾਂ ਦਾ ਫੈਸਲਾ ਜਿਹੜਾ ਵੱਡਾ ਹੁੰਦਾ, ਜਿਹੜੇ ਲੋਕ ਫੈਸਲਾ ਲੈਂਦੇ ਆ ਉਹ ਵੱਡਾ ਹੁੰਦਾ। ਜਿਹੜਾ ਕੱਲ੍ਹ ਦਾ ਹੀ ਵਿਚਾਰ ਲਿਖ ਲਓ, ਜਦੋਂ ਉਹਦਾ ਆਇਆ ਲੋਕਾਂ ਨੇ ਉਹਦਾ ਫਤਵੇ ਨੂੰ ਸਲਾਮ ਕੀਤਾ, ਸੁਜਤ ਮੋਰਚੇ ਨੇ ਬੈਕ ਲਿੱਤਾ, ਤਾਂ ਉਹ ਫਤਵਾ ਲੋਕਾਂ ਨੇ ਸਲਾਮ ਨਹੀਂ ਕੀਤਾ। ਹਮੇਸ਼ਾ ਗੱਲ ਲੋਕਾਂ ਦੀ ਸੁਣਨੀ ਚਾਹੀਦੀ ਆ, ਜਿਹੜੇ ਆਵਾਮ ਦੀ ਵੱਲ ਬਹੁਤ ਸੁਣਨੀ ਚਾਹੀਦੀ ਆ। ਇਹੀ ਮੋਦੀ ਜੀ ਨੂੰ ਅਸੀਂ ਰੋਂਦੇ ਆ ਵੀ ਆਵਾਮ ਤੁਹਾਡੀ ਕੀ ਰੌਲਾ ਪਾ ਰਹੀ ਆ, ਤੁਸੀਂ ਆਪਣੀ ਜਿੱਦ ਕਰੀ ਜਾ ਰਹੇ ਹੋ। ਕਾਦੀਆਂ ਸਾਹਿਬ, ਮਨੋਹਰ ਲਾਲ ਖੱਟਰ ਦਾ ਬਿਆਨ ਆਉਂਦਾ ਹੈ, ਉਹ ਤੁਹਾਡੇ ਅੰਦੋਲਨ ਨੂੰ ਅਨੈਤਿਕ ਕਹਿ ਰਹੇ ਹੈ, ਅਹਿੰਸਕ ਕਹਿ ਰਹੇ ਹੈ, ਹਿੰਸਕ ਗਤੀਵਿਧੀਆਂ ਕਹਿੰਦੇ ਵੱਧ ਗਈਆਂ 'ਚ। ਸਰ ਇਹੋ ਜਿਹੇ ਜਦੋਂ ਤੁਹਾਡੇ 'ਤੇ ਇਲਜ਼ਾਮ ਲੱਗਦੇ ਆ ਮੋਰਚੇ 'ਤੇ, ਇਸ ਤੋਂ ਇਲਾਵਾ ਉੱਥੇ ਜਿਹੜੀਆਂ ਘਟਨਾਵਾਂ ਹੋਈਆਂ ਉਹਨਾਂ ਨੇ ਉਹਨਾਂ ਦਾ ਵੀ ਹਵਾਲਾ ਦਿੱਤਾ, ਉਹ ਸਾਰੀਆਂ ਘਟਨਾਵਾਂ ਦੇ ਵਿਚਾਲੇ ਤੁਸੀਂ ਆਪਦੀ ਬੈਠਕ ਦੇ ਵਿੱਚ ਕੀ ਚਰਚਾ ਕਰਦੇ ਹੋ? ਕਿਉਂਕਿ ਤੁਹਾਡਾ ਅੰਦੋਲਨ ਤਾਂ ਖਰਾਬ ਕਰਨ ਦੀ ਕੋਸ਼ਿਸ਼ ਸ਼ੁਰੂ ਤੋਂ ਕੀਤੀ ਜਾ ਰਹੀ ਹੈ, ਤੁਸੀਂ ਵਾਰ ਵਾਰ ਇਲਜ਼ਾਮ ਲਾਉਂਦੇ ਰਹੇ ਹੋ, ਹੁਣ ਵੀ ਕੀਤੀ ਜਾਵੇਗੀ? ਸਾਰੇ ਜਿਹੜੇ ਅਸੀਂ ਬੈਠੇ ਹਾਂ, ਪੰਜ ਪੰਜ ਛੇ ਛੇ ਪਿੰਡ ਨਾਲ ਦਿਆਂ ਦੇ ਲੰਗਰ ਛਕਾਉਂਦੇ ਪਏ ਹਾਂ, ਘੱਟੋ ਘੱਟ 7 ਮਹੀਨੇ ਹੋ ਗਏ। ਉਹਦੀ ਗੱਲ ਸਰਕਾਰ ਨੇ ਕੀਤੀ, ਜਦੋਂ ਇਹਨਾਂ ਨੂੰ ਆਕਸੀਜਨ ਨਹੀਂ ਮਿਲਦੀ ਸੀ, ਸਾਡੇ ਜਿਹੜੇ ਕੱਚੇ ਹਸਪੀਟਲ ਬਣਾਏ ਹੋਏ ਨੇ ਸਿੰਘੂ ਬਾਰਡਰ ਦੇ, ਟਿਕਰੀ ਬਾਰਡਰ ਦੇ ਉੱਤੇ, ਉਹਨਾਂ ਨੇ ਉਹਨਾਂ ਲੋਕਾਂ ਦਾ ਇਲਾਜ ਕੀਤਾ, ਉਹਨਾਂ ਨੂੰ ਆਕਸੀਜਨ ਉਪਲਬਧ ਕਰਕੇ ਦਿੱਤੀ। ਉਹਦੀ ਕਿਸੇ ਆਵਾਜ਼ ਸੁਣੀ ਦਿੱਲੀ ਦੇ ਵਿੱਚ? ਜੇ ਆਕਸੀਜਨ ਭੇਜੀ ਗਈ, ਜਿਹਨਾਂ ਨੂੰ ਕੋਈ ਸੰਸਕਾਰ ਨਹੀਂ ਕਰਦਾ ਸੀ, ਉਹ ਸਾਡੇ ਕਿਸਾਨ ਜਿਹੜੇ ਯੂਥ ਨੇ ਵਲੰਟੀਅਰ ਤੌਰ 'ਤੇ ਉੱਥੇ ਜਾ ਕੇ ਉਹਨਾਂ ਨੇ
ਸੰਸਕਾਰ ਕੀਤੇ ਕੋਵਿਡ 19 ਦਾ, ਜਦੋਂ ਕੋਈ ਖੜਦਾ ਨਹੀਂ ਸੀ, ਕੋਲ ਸਕਾ ਨਹੀਂ ਖੜਦਾ ਸੀ, ਉਹਦੀ ਕਦੀ ਗੱਲ ਕੀਤੀ? ਜਿਹੜੀ ਉਹਦੀ ਸੇਵਾ ਚੱਲਦੀ ਪਈ ਆ ਉੱਥੇ ਲਗਾਤਾਰ ਨਿਮਰਤਾ ਨਾਲ, ਜਿਹੜੇ ਲੋਕ ਬੈਠੇ ਨੇ ਕਿਸੇ ਨੂੰ ਆਸੇ ਪਾਸੇ ਤੰਗ ਨਹੀਂ ਕਰ ਰਹੇ, ਸਗੋਂ ਉਹਨਾਂ ਨੂੰ ਪੁੱਛ ਲੈਂਦੇ ਵੀ ਤੁਸੀਂ ਔਖੇ ਹੋ ਜ਼ਰੂਰ ਆ, ਪਰ ਸਾਡੀ ਲੜਾਈ ਬਹੁਤ ਵੱਡੀ ਹੈ, ਕਦੀ ਉਹ ਗੱਲ ਕੀਤੀ? ਤੁਸੀਂ ਉਹ ਕਵਰ ਕਰੋ, ਜੇ ਉਹ ਨੈਤਿਕਾ ਲੱਗਦੀ ਆ ਤੁਹਾਨੂੰ ਤਾਂ ਅਸੀਂ ਰਿਪੋਰਟ ਕਰਨ ਨੂੰ ਤਿਆਰ ਹਾਂ, ਅਸੀਂ ਗੁਨਹੇਗਾਰ ਹੋਵਾਂਗੇ ਜੇ ਨੈਤਿਕਾ ਚੱਲ ਰਹੀ ਆ। ਇੱਕ ਅੱਧਾ ਕੇਸ ਜਿਹੜਾ ਲਿਆ ਕੇ, ਜਿਹੜਾ ਇੱਕ ਪਰਸਨਲ ਕੇਸ ਆ, ਜਿਹੜੀ ਸੁਸਾਈਡ ਹੋਈ ਆ ਇਲਾਕੇ ਬੰਦੇ ਨੇ ਡਰਿੰਕ ਕਰਕੇ ਲਾਇਆ ਕੀ, ਜਨਮ ਲਿੱਤਾ ਉਹ ਸਫਲ ਨਹੀਂ ਹੋਇਆ, ਤੇ ਐ ਜੀ ਅਸੀਂ ਪੂਜਨਕ ਜਗ੍ਹਾ ਬਣਾ ਲਈ, ਸਾਡੀ ਸਟੇਜ ਦੇ ਉੱਤੇ ਸਵੇਰੇ ਪਾਠ ਵੀ ਹੁੰਦਾ, ਨਮਾਜ਼ ਵੀ ਪੜ੍ਹੀ ਜਾਂਦੀ ਆ ਉੱਥੇ, ਪੂਜਾ ਵੀ ਕੀਤੀ ਜਾਂਦੀ ਆ, ਤਿੰਨੇ ਧਰਮਾਂ ਦਾ ਬਰਾਬਰ ਸਤਿਕਾਰ ਸਵੇਰੇ ਕਰਕੇ ਫਿਰ ਅਸੀਂ ਸਟੇਜ ਚਲਾਉਂਦੇ ਹਾਂ। ਇਸ ਤੋਂ ਵੱਡੀ ਭਾਈਚਾਰਕ ਸਾਂਝ ਇਹ ਦਿਖਾ ਦੇਣ ਇਹਨਾਂ ਦੀ ਸਟੇਜ 'ਤੇ ਕਦੀ ਹੋਈ ਹੋਵੇ। ਚਲੋ ਮੈਂ ਇੱਕ ਹੋਰ ਛੋਟਾ ਜਿਹਾ ਵਕਫਾ ਲਊਂਗਾ, ਹਰਮੀਤ ਸਿੰਘ ਕਾਤੀਆਂ ਵਾਪਸ ਆਊਂਗਾ, ਅਖੀਰਲੇ ਹਿੱਸੇ ਵਿੱਚ ਅਸੀਂ ਹੋਵਾਂਗੇ। ਬਹੁਤ ਸਾਰੇ ਸਵਾਲ ਹੈ, ਕਿਸਾਨ ਮੋਰਚਾ ਕਿੰਨਾ ਲੰਬਾ ਚੱਲੇਗਾ? ਆਜ਼ਾਦੀ ਦੇ ਸੰਘਰਸ਼ ਤੋਂ ਬਾਅਦ ਇਹ ਮੋਰਚਾ ਦੇਸ਼ ਦੇ ਇਤਿਹਾਸ ਵਿੱਚ ਸਭ ਤੋਂ ਵੱਡਾ ਮੋਰਚਾ ਹੈ ਇਸ ਵੇਲੇ, ਅਤੇ ਕਿਸਾਨ ਜਥੇਬੰਦੀਆਂ ਦੇ ਵਿੱਚ ਵਖਰੇਵਾਂ ਦੀ ਖਬਰ ਵੀ ਆਉਂਦੀ ਹੈ, ਵਖਰੇਵਾਂ ਹੋਊਗਾ ਵੀ, ਇਹਦੇ ਵਿੱਚ ਕਹਿਣ ਵਿੱਚ ਕੋਈ ਹਿਚਕਚਾਟ ਨਹੀਂ ਹੋਣੀ ਚਾਹੀਦੀ। ਉਸ ਸਭ ਦੇ ਬਾਵਜੂਦ ਜੇ ਇੰਨੇ ਮਹੀਨੇ ਅੰਦੋਲਨ ਚੱਲਦਾ ਤਾਂ ਸਰਕਾਰ ਨੂੰ ਸੋਚਣਾ ਪਵੇਗਾ। ਜੇ ਸਰਕਾਰ ਸੋਚਦੀ ਪਈ ਹੈ, ਇਸ ਸੋਚ ਦੇ ਵਿਚਾਲੇ ਸਰਕਾਰ ਦੀ ਜਿਹੜੀ ਆਪਦੀ ਧਿਰ ਹੈ, ਆਪਦੀ ਪਾਰਟੀ ਹੈ ਜਿਹੜੀ, ਉਹਦੇ ਵਿੱਚ ਵਖਰੇਵੇਂ ਕਿਉਂ ਸਾਹਮਣੇ ਆ ਰਿਹਾ? ਸਵਾਲ ਇਹ ਵੀ ਹੋਣਾ ਚਾਹੀਦਾ, ਕਿਸਾਨਾਂ ਦੇ ਵਖਰੇਵੇਂ ਤਾਂ ਸਾਰੇ ਪੁੱਛ ਰਹੇ ਆ, ਬੀਜੇਪੀ ਵਿੱਚ ਖੁਦ ਵੀ ਵਖਰੇਵੇਂ ਆ ਰਹੇ ਆ, ਉਹ ਕਿਉਂ ਆ ਰਹੇ ਆ? ਵਾਪਸ ਆ ਰਿਹਾ। ਇੱਕ ਵਾਰ ਫਿਰ ਤੁਹਾਡਾ ਸਵਾਗਤ ਕਰਦੇ ਹਾਂ। ਹਰਮੀਤ ਸਿੰਘ ਕਾਦੀਆ ਸਾਡਾ ਮੌਜੂਦ ਹੈਗੇ, ਹਰਮੀਤ ਸਿੰਘ ਕਾਦੀਆਂ ਦੇ ਦਾਦਾ, ਹਰਮੀਤ ਸਿੰਘ ਕਾਦੀਆਂ ਦੇ ਪਿਤਾ, ਇਹਨਾਂ ਸਾਰਿਆਂ ਨੇ ਕਿਸਾਨ ਸੰਘਰਸ਼ ਵਿੱਚ ਯੋਗਦਾਨ ਪਾਇਆ ਅਤੇ ਹੁਣ ਹਰਮੀਤ ਸਿੰਘ ਕਾਦੀਆਂ ਲੱਗੇ ਹੋਏ ਆ। ਕਾਦੀਆਂ ਸਾਹਿਬ, ਸਵਾਲ ਇਹ ਪੁੱਛਿਆ ਜਾ ਰਿਹਾ ਹੈ ਕਿ ਕਿਸਾਨ ਜਥੇਬੰਦੀਆਂ ਦੇ ਨੁਮਾਇੰਦੇ ਕਿਸੇ ਹੋਰ ਮੰਸ਼ਾ ਲਈ ਉੱਥੇ ਬੈਠੇ ਹੋਏ ਆ, ਇਹਨਾਂ ਨੇ ਕੋਈ ਹੋਰ ਮੰਸ਼ਾ, ਇਹਨਾਂ ਦਾ ਕੋਈ ਗੁਪਤ ਏਜੰਡਾ? ਮੰਤਰੀਆਂ ਦਾ ਬਿਆਨ ਤੁਸੀਂ ਸੁਣਿਆ ਵੀ ਹੋਊਗਾ, ਮੈਂ ਨਾਮ ਲੈਣ ਦੀ ਜ਼ਰੂਰਤ ਨਹੀਂ, ਤੁਹਾਨੂੰ ਸਭ ਕੁਝ ਪਤਾ ਹੈਗਾ। ਤੁਹਾਡਾ ਗੁਪਤ ਏਜੰਡਾ ਕੀ ਹੈ? ਹਰਮੀਤ ਸਿੰਘ ਕਾਦੀਆਂ ਨੇ ਕੱਲ੍ਹ ਨੂੰ ਸਿਆਸਤ ਵਿੱਚ ਐਂਟਰੀ ਮਾਰਨੀ ਹੈ? ਸਾਡਾ ਗੁਪਤ ਏਜੰਡਾ ਹੈਗਾ ਵੀ ਇਹ 3 ਕਾਨੂੰਨ ਵਾਪਸ ਹੋਣ, ਐਮ ਐਸ ਪੀ ਬਣੇ, ਕਾਨੂੰਨ ਬਣੇ, ਨਵੇਂ ਰਿਫੋਰਮਸ ਬਣਨ, ਸਾਡੇ ਪੰਜਾਬ ਦੇ ਵਿੱਚ ਕਾਰਗੋ ਏਅਰਪੋਰਟ ਸਾਨੂੰ ਦਾਲ ਲਾਈ ਜਾਵੇ, ਸਾਨੂੰ ਐਸ ਵਾਈ ਐਲ ਦਾ ਪਾਣੀ ਵੀ ਦਿੱਤਾ ਜਾਵੇ, ਸਾਨੂੰ ਪੰਜਾਬ ਚੰਡੀਗੜ੍ਹ 'ਚ ਹਿੱਸਾ ਦਿੱਤਾ ਜਾਵੇ, ਸਾਡੇ ਇੱਥੇ ਫਸਲੀ ਚੱਕਰ ਚੇਂਜ ਕਰਕੇ ਜਿਹੜਾ ਪ੍ਰਦੂਸ਼ਣ ਹੋਇਆ ਝੋਨਾ ਉਗਾਉਣ ਖਾਤਰ, ਪੂਰੇ ਭਾਰਤ ਨੂੰ ਰਜਾਉਣ ਖਾਤਰ, ਅਤੇ ਅੱਜ ਜੇ ਸਰਪਲਸ ਹੋ ਚੁੱਕੀਆਂ ਸਟੇਟਸ, ਤਾਂ ਇਹ ਨਵਾਂ ਰਿਫੋਰਮਸ ਲਿਆ ਕੇ ਵੈਜੀਟੇਬਲਸ ਵੱਲ, ਫੋਰੈਸਟਰੀ ਵੱਲ, ਦਾਲਾਂ ਵੱਲ, ਪਲਸਿਸ ਵੱਲ ਉੱਧਰ ਧਿਆਨ ਦਿੱਤਾ ਜਾਵੇ ਅਤੇ ਇਹਨੂੰ ਐਕਸਪੋਰਟ ਕੀਤਾ ਜਾਵੇ, ਕਿਉਂਕਿ ਬਾਕੀ ਸਟੇਟ ਸਰਪਲਸ ਹੋ ਚੁੱਕੀ ਆ, ਤਾਂ ਅਸੀਂ ਇਸ ਨੂੰ ਇਹਦਾ ਫੋਰਨ ਕਰੰਸੀ ਇਕੱਠੀ ਕਰ ਸਕੀਏ ਅਤੇ ਇਹ ਖੇਤੀ ਨੂੰ ਵਸਦਾ ਪੰਜਾਬ ਜਿਵੇਂ ਸੋਨੇ ਦੀ ਚਿੜੀ ਕਹਿੰਦੇ ਸੀ ਉਹੋ ਜਿਹਾ ਬਣਾ ਸਕੀਏ। ਤੁਸੀਂ ਜਿਹੜਾ ਇਸ਼ਾਰਾ ਕੀਤਾ ਕਿ ਦੋਹਾਂ ਮੁਲਕਾਂ ਦੇ ਵਿਚਾਲੇ ਜਿਹੜਾ ਲਾਂਘਾ ਖੁੱਲ੍ਹਣਾ ਚਾਹੀਦਾ, ਵਪਾਰ ਦਾ ਆਦਾਨ ਪ੍ਰਦਾਨ ਹੋਣਾ ਚਾਹੀਦਾ, ਇਸ ਨੂੰ ਕੋਈ ਪੋਲੀਟੀਕਲ ਪਾਰਟੀ ਟੱਚ ਨਹੀਂ ਕਰ ਪਾ ਰਹੀ, ਉਹਨਾਂ ਦੀ ਕੋਈ ਮਜਬੂਰੀ ਹੈ? ਨਵਜੋਤ ਸਿੰਘ ਸਿੱਧੂ ਹੋਰਾਂ ਦਾ ਮੈਂ ਬਿਆਨ ਕਈ ਵਾਰੀ ਸੁਣਿਆ ਇਸ ਬਾਬਤ, ਇਸ ਤੋਂ ਇਲਾਵਾ ਮੈਂ ਨਹੀਂ ਸੁਣ ਪਾ ਰਿਹਾ ਕਿਸੇ ਪੋਲੀਟੀਕਲ ਪਾਰਟੀ ਵੱਲੋਂ, ਉਹਨਾਂ ਦੀ ਕੋਈ ਮਜਬੂਰੀ ਹੈ ਜਾਂ ਇਸ ਵਿੱਚ ਕੋਈ ਪੂਰਾ ਸੱਚ ਨਹੀਂ ਹੈਗਾ? ਦੇਖੋ, ਕੋਈ ਨਾ ਕੋਈ ਮਜਬੂਰੀ ਹੋਊਗੀ ਜਿਹੜੀ ਤੁਹਾਨੂੰ ਲੱਭਣੀ ਪੈਣੀ ਆ, ਅਸੀਂ ਤਾਂ ਲੱਭ ਨਹੀਂ ਪਾਏ ਹਾਲੇ ਤੱਕ। ਸਿਆਸੀ ਪਾਰਟੀਆਂ ਨੂੰ ਇੱਕ ਇੱਕ ਨੂੰ ਪੁੱਛਣਾ ਪੈਣਾ ਵੀ ਕੀ ਮਜਬੂਰੀ ਆ, ਜਿਹੜੀ ਰੋਡ ਆ ਜਿਹੜੀ ਪੁਰਾਣੀ ਜਾਂਦੀ ਆ ਤੇ ਇਹਨੂੰ ਡਿਵੈਲਪ ਕਰਨ ਦੀ ਲੋੜ ਨਹੀਂ, ਰਾਹ ਬਣੇ ਹੋਏ ਨੇ ਅਰਬ ਕੰਟਰੀ ਤੱਕ, ਇੱਥੇ 1500-2500 ਕਿਲੋਮੀਟਰ ਆ, ਸਾਰੀਆਂ ਜਤੀਆਂ ਤੁਸੀਂ ਆਪ ਇਹ ਤੋਂ ਲਾ ਲਓ ਵੀ ਇਹ ਲਾਂਘਾ ਆਪਾਂ ਨੂੰ ਜੋੜਦਾ, ਜੇ ਖੁੱਲ ਜਾਵੇ ਕਿੰਨੀ ਤਰੱਕੀ ਹੋ ਸਕਦੀ ਆ, ਇਹਦਾ ਹਰ ਮਾਹਰ ਇਹਦੇ ਤੇ ਹਾਮੀ ਭਰਦਾ ਵੀ ਇਹ ਸਿਲਕ ਰੂਟ ਪੁਰਾਣਾ ਖੁੱਲਣਾ ਚਾਹੀਦਾ, ਹੋਣਾ ਚਾਹੀਦਾ, ਯੂਰਪ ਬਦਲੂ। ਚਲੋ ਹਰਮੀਤ ਸਿੰਘ ਕਾਦੀਆਂ, ਵਿੱਚ ਤੁਹਾਡੀ ਆਡੀਓ ਬ੍ਰੇਕ ਹੋ ਜਾਂਦੀ ਹੈ, ਚਲੋ ਜਿਹੜੀ ਗੱਲ ਤੁਸੀਂ ਕਹਿ ਰਹੇ ਸਿਲਕ ਰੂਟ ਖੁੱਲ੍ਹਣਾ ਚਾਹੀਦਾ, ਸਰ ਮੈਂ ਪੁੱਛ ਰਿਹਾ ਸੀਗਾ ਤੁਹਾਡੀ
कोई सियासी मजबूरी तो नहीं हैगी तो मैं सारिया तरह की गल कर रहा सर कोई सियासी तुहाडी लोड़ तो नहीं हैगी कि तुसी इस मोर्चे नूं उन्नी तेजी नाल अगे नहीं वधा सके जां इह मोर्चा ठंडा पिया होया जिवें कि बाकी लोग कह रहे हैं। पहली गल तां सियासी मजबूरी है ही नहीं, कल दे बयान तो क्लीयर हो गया जी, सारे सियासतदानां नूं पिछे हटाता ते परसनली तौर ते तां कई बंदे जाणदे होणगे की कहिंदे होणगे आह की करता, पर जिहड़ा जिहड़ा किसानां जिहड़ा फैसला उस पैसे खड़े आ सियासी दरियल करना हुंदा तां अज किसे दे आशारे ते काम करदे, असीं अज अपने खड़े हाँ। एक दूजी तुसीं गल कही आ वी किसे तुहाडा नहीं हो सकदा किसे दा हो सकदा, देखो 32 जथेबंदियां जुड़ियां अलग अलग आइडियोलॉजी ने, अलग अलग फॉर्म बने हुए ने, 16 दा फॉर्म एक आ, 10 दा एक आ, 5 दा एक आ, कोई पोलिटिकल पार्टियां नूं खड़े भी करदे आ, कम्युनिस्ट पार्टियां कई हैगियां जिहड़ियां खड़े हुंदियां उहनां दे विंग साडे विच ने, कई साडे 16 दे विच ने जिहड़े पहलां हिस्सा लै चुके आ सियासी दे विच, जां असीं सोशलिस्ट जिहड़े हैगे आ सपोर्ट करदे आ किसी पोलिटिकल पार्टी दा जिहड़ा सरकार बणदी आ, इह अलग अलग वेरवे पिछला रिकॉर्ड रिहा, पर हुण जिहड़ा असीं बंधन बणाया नवां इहनूं लोकां ने ज्यादा स्वीकार किया, जदों 32 इकट्ठे हो के लड़ियां ਤਾਂ ਲੋਕਾਂ ਨੇ ਮੰਨਿਆ ਵੀ ਹਾਂ ਹੁਣ ਤੁਸੀਂ ਆਪਣੀ ਪ੍ਰਧਾਨਗੀ ਨਹੀਂ ਹੁਣ ਕਿਸਾਨਾਂ ਦੀ ਗੱਲ ਕਰ ਰਹੇ ਹੋ ਤੇ ਤੁਹਾਨੂੰ ਫਤਵਾ ਦਿੱਤਾ ਤੇ ਇਸ ਫਤਵੇ ਨੂੰ ਅੱਗੇ ਜਾਣਾ ਹੀ ਸਾਡਾ ਮੇਰੇ ਖਿਆਲ ਨਾਲ ਮੇਨ ਏਮ ਹੋਣਾ ਚਾਹੀਦਾ ਵੀ ਆਪਾਂ ਇਹਨੂੰ ਪ੍ਰੈਸ਼ਰ ਗਰੁੱਪ ਹੀ ਰਹਿਣ ਦਈਏ, ਇਸ ਪ੍ਰੈਸ਼ਰ ਗਰੁੱਪ ਕਾਰਨ ਇੱਜ਼ਤ ਜ਼ਿਆਦਾ ਮਿਲ ਰਹੀ ਆ, ਜੇ ਕੋਈ ਸਿਆਸੀ ਪਾਰਟੀ ਹੁੰਦੀ ਇੰਨੀ ਇਕੱਠ ਨਹੀਂ ਕਰ ਸਕਦੀ। ਠੀਕ ਹੈ ਮਿਸਟਰ ਕਾਦੀਆ, ਜੋ ਪੰਜਾਬ ਬੀਜੇਪੀ ਦੇ ਵਿੱਚ ਫੁੱਟ ਨਜ਼ਰ ਆ ਰਹੀ ਹੈ, ਕਿਸਾਨ ਸੰਘਰਸ਼ ਨੂੰ ਉਸ ਤੋਂ ਕੋਈ ਫਾਇਦਾ ਹੋਊਗਾ ਜਾਂ ਫੁੱਟ ਤੁਹਾਨੂੰ ਸਿਰਫ ਇਹ ਲੱਗਦੀ ਹੈ ਕਿ ਇੱਕ ਦਿਖਾਵੇ ਵਾਲੀ ਫੁੱਟ ਹੈ? देखो साडा एक पंजाब दे विच बहुत पुराना भाईचारा बैठा, असी एक दूजे नाल वरतदे आ, सियासी तौर ते ओह अलग सोच रख सकदे होणगे, धर्म अलग हो सकदा, पर साडा भाईचारा एक आ, असी उत्थे विचरदे रहे आ, आही गल असी 9-10 महीने पहला कही सी वी अपना भाईचारा बिगड़ूगा, भाई तुहाडी जिहड़ी पार्टी आ साडे उल्ट लॉ लैके आ गई, तुसी उत्थे जाके साडा केस रखो ते साडा इह कानून साडे तिन्ने पिछे कराओ, जे ओह मैं कहना वी देर आए दुरुस्त आए, जे हुण भी बोलिया वह पंजाबी भरा ने साडे, उन्होंने पंजाब की हालात पता सी, जिहड़े मूहरे लगे सी उन्होंने मोदी तक दस्या नहीं भी पंजाब कहे जाए इहदा हिस्टरी की आ, लड़न जाता तो पहला तो निकलता ही नहीं, जे निकल जाए तो वापस नहीं जाता, जिवें एक बंदे ने मजाक किया भी पंजाबी ने एक मिनट कह के पूरा दिहाड़ी नहीं आता तो 6 महीने कह के कितों मुड़ते हैं, इस लड़ाई में लड़न की क्षमता यह पंजाब रखता सी, लड़ी भी है तो लोग भी यह मानते भी पंजाबियों ने लड़ाई लैके गए आ, पूरा फैसला सरबत का भला करके पूरे भारत के कानून वापस करावांगे। संयुक्त किसान मोर्चे दे विच कोई गलबात चल रही है कि जिवें तुहानूं वार वार कहा जाता है कि छोटी कमेटी बना के साडे कोल आ जाओ, जिवें कोई तुहाडी तालमेल कमेटी जां कोई इहो जिहा वफद आ जिहड़ा सरकार नाल गलबात करन लई तैयार हुंदा पिया होवे, इहो जी गलबात हो रही है बैठक विच कोई हरमीत सिंह कादिया, कोई छोटी कमेटी सरकार नूं मिले? 9 मैंबरी साडी तालमेल कमेटी हैगी आ जिहड़ी तालमेल लई बनाई सी, बहुत वड्डी जथेबंदियां ने इक दूजे स्टेट्स ने, वो तालमेल कमेटी काम कर रही है, पर यह जहाँ कुछ नहीं, 40 नुमाइंदे साढ़े मीटिंग दे विच जांदे ने ते उही जाके उत्ते फैसला करन। एक आखिरी सवाल हरमीत सिंह कादिया, SKM नूं कोई स्वै पड़चोल की लोड़ हैगी? जिहड़ा फैसला तुसीं कीता होया कि किसी सियासतदान नूं असीं मंच ते चढ़न नहीं देना गा, इस ते दोबारा सोचने की जरूरत महसूस हो रही है जां तुसीं आपदे फैसले ते खड़े हो भी भाई जिहड़ी सियासी धिरां ने इस मोर्चे की हमायत करनी है आपदा मोर्चा वखरा ला लैन ते सरकार ते दबाव पाउण? जिहड़ी असीं फैसला कीता वी इस स्टेज ते सियासी बंदा नहीं चढ़न दिंदा ना दा उहदी दुआरा परचोल दी लोड़ आ, क्योंकि इह टोटल लोकां दा किसानां दा जमंदियां दा उहदी स्टेज बणाई आ, तुसीं कहिंदे ठंडा होया, इह तां ठंडा दरिया बणदा पिया बहुत डूंघा, जिहड़ा शांत दरिया हुंदा बहुत डूंघा हुंदा, जदों इह वापस आया तां तुसीं देखियो बीजेपी ने किन्नियां जड़ां वढ के लैके आउंदा, किन्नी खार पा के थले तक टोआ पा के आऊगा, जिहड़ा शांतमई तुसीं कहिंदे वी हुण ठंडा होया होया दरिया, डूंघे दरिया हमेशा ठंडे ही वगदे हुंदे आ ते उह छल्लां नहीं मारदे हुंदे, बहुत डूंघे हुंदे ने, उह सुकण तों बाद पता लगदा वी किन्ना डूंघा टोआ पट गए ने। चलो बहुत धन्यवाद हरमीत सिंह कादिया, बहुत बेबाकी नाल तुसीं जवाब दिंदे हो, मैं उत्थे वी तुहानूं कवर करदा रहा, उत्थे वी तुसीं बड़ी बेबाकी नाल जवाब दित्ते सीगे, बहुत धन्यवाद। सत श्री अकाल जी। इह सन हरमीत सिंह कादिया, भारतीय किसान यूनियन कादिया ते प्रधान हरमीत सिंह कादिया हरा तों जिहड़े असीं सवाल कीते आ उस सवालों के तुहानूं तकलीफ हुई होगी कि हरमीत सिंह कादिया नूं ये तिखे सवाल क्यों पुछे गए, हरमीत सिंह कादिया तो
इस तो अलावा होर भी बड़े सवाल करने पाते थे पर वक्त ही नज़ाकत है उस हिसाब से सानू चलना पैंदा। पर संयुक्त किसान मोर्चा जां जिहड़ियां सारियां किसान जथेबंदियां वो कहिंदियां असीं ओह तिकर उत्थे बैठे जो तो खेती कानून रद्द नहीं होंदे गए। जिहड़ी हरमीत सिंह कादियां ने अखीर विच गल कही है कि जिहड़े शांत दरिया होंदे आ वह डूंगे ज़्यादा होंदे आ ते जिहड़े छल्लां नहीं मारदे वह डूंगाई जदों सुकण तों बाद पता लगदा कि टोआ किड्डा वड्डा करके। सरकार इस नूं किस तरीके समझती है ये सरकार का काम है, पर जो किसान जिस तरीके इत्थों कह गए सी कि असीं 6 महीने का राशन लै गए हैं वह 6 महीने के राशन तो बाद इन्होंने दस दिता है कि चाहे इतने 2 साल बैठना पवे चाहे 3 साल बैठना पवे असी उत्थे बैठांगे। हुण सरकार ने फैसला करना इन्होंने गलबात कदों करनी है, ये डेडलॉक कदों तोड़ना तो सारा कुछ सरकार ते निर्भर है। जदों ये गलबात आपस तुरेगी शर्तों नाल गलबात नहीं होंगी, जे कह रहे हैं सरकार शर्त रख रही है तो इन्हों भी शर्तों पिछे हटना पेगा, दोहां धिरां नूं थोड़ा थोड़ा पिछे हट के फिर गलबात दे टेबल ते आना पेगा। जे दोनों धिरां शर्तां ते अड़ियां रहियां फिर गलबात नहीं होगी, फिर डेडलॉक नहीं टुटेगा, दोहां धिरां नूं रल के कोई ना कोई हल कढ़ना पवेगा। क्योंकि जे ये किसान उत्थे इन्ने महीनों तो उत्थे बैठे आ तो फिर जिहड़ियां ओपोजिशन पार्टीज हैगियां उन्हां ते भी सवाल है कि है वह सिर्फ बयानबाजियां तक सीमित है जां उस तो अलावा कि उन्होंने दिल्ली के जोड़े बाकी बॉडर पे उत्थे जाके मोर्चे सामने चाहिए है जां प्रधानमंत्री साहब ना गल करनी चाहिए वफद लैके। बहुत सारे सवाल है किसान जथेबंदियों वालों, ये सीधे सवाल पता नहीं कदों पूछे जाएंगे, पर सवाल इन्ह दे यही है जिवें हुण इन्हां दा बयान है कि पिंडां विच सियासी लीडर बढ़ नहीं देने, इस बयान का बहुत वड्डा मतलब है। संयुक्त किसान मोर्चे विच हो सकता है इस बयान ते मतभेद होवे, पर इस मतभेद दे विचाले ये बयान वड्डा है ते सियासी लीडरां नूं हुण समझ लेना चाहिए कि किसान जे एक पासे हो गए तो फिर सियासी लीडर करनगे की। बहुत धन्यवाद।